अकाल चैनल नू सब्सक्राइब करो, नवी वीडियोस दी नोटिफिकेशन दे ले, बेल आइकन नू क्लिक करना ना भूलना। वाहिगुरु जी का खालसा, वाहिगुरु जी की फतेह। मेरा नाम गुरनाम सिंह और मैनू बेहद खुशी है कि आज अकाल चैनल दे दर्शक 106 देशां दे विच एक बार फिर आप जी लई सिख थिंक टैंक शो प्रसारण कर रहे हैं। अज दे शो दे विच असी एक बहुत ही खास गल करनी आ, वो है भी सिखां दी मौजूदा जो भी हालात है जां साडी इंस्टीट्यूशनल जां साडी पंथक, इहदे बारे भी आपां खोज करनी आ और फ्यूचर बारे सानू की भावना हैगी आ। और मेरा साथ देने वास्ते मैनू बहुत ज़्यादा खुशी है कि मेरे छोटे वीर प्रभ शरणदीप सिंह ऑक्सफोर्ड यूनिवर्सिटी साढ़े नाल अज हाजिर ने। सो प्रभ शरणदीप सिंह जी, वाहिगुरू जी का खालसा, वाहिगुरू जी की फतेह। मैं दर्शकों को यह भी दसदा भी आप इन्होंने नाल दो शो करने, ये तो अगले शो के भी आप सिख राज या सिख सॉवरनिटी या तुसी खालिस्तान या पंजाब की आज़ादी की भी आप बारे भी आप पूरी डिटेल के गल करूँगे। पर थोड़ा जा प्रभ शरणदीप थोड़े बारे मैं जो दसा दर्शकों नूं, क्योंकि इस टाइम पर प्रभ शरणदीप सिंह जी PhD या डी फिल फैकल्टी ऑफ थियोलॉजी एंड रिलीजन एट वोल्फ्सटन कॉलेज ऑक्सफोर्ड यूनिवर्सिटी करते हैं। और इस तो पहला USA तो आए थे, पर पहला इन्हों का जो एजुकेशन पंजाब दे विच पंजाबी यूनिवर्सिटी दे विच इन्होंने डिग्री रिलीजन लिटरेचर एंड हिस्ट्री तो उत्थे इन्होंने फारसी से भी कोर्स किया। उस तो बाद MA इन इंग्लिश पंजाबी यूनिवर्सिटी, तो MA इन स्टडी ऑफ रिलीजन स्कूल ऑफ ओरिएंटल एंड अफ्रीकन स्टडीज लंडन के स्टडी किया। सो इस दे नाल ही इन्होंने बहुत यूनिवर्सिटियां दे विच खास करके USA तो UK दे विच सेमिनार्स कॉन्फ्रेंसिज सिख हिस्ट्री रिलीजन लिटरेचर ते कीतियां। और इन्हों जिथे आप स्टूडेंट भी है इस सबजैक्ट में पढ़ाते भी। सो प्रभ शरणदीप सिंह जी, थोड़े इंट्रस्ट तो बहुत ज़्यादा आ, तो मैं चाहना भी थोड़ा जहा दर्शकों ये दसो भी थोड़े वर्गे नौजवान जो बाहर के देशों चाहते तो वह तो होर ही पासे तुर पेंदे आ, पर थानू किदां शौक पाया भी मैं होर डूंघियाई दे विच साडे सिख विरसा साडी सिख फिलोसफी जां साडी सिख हिस्ट्री के बारे जानदा, और पोएट्री दे विच भी इहना थोड़ा बड़ा शौक है जी। हाँ जी, शौक यह है जी, इनू महाराज की बख्शिश ही कहा जा सकता भी तुहानू जिहड़े तुहाडे माँ बाप आ तुहाडे माँ बाप बने, इहदा अपने हाथ च कोई कंट्रोल नहीं जी जी, ते उन्हां राहीं सिक्खी की लगन मिली, सिक्खी दे नाल जिहड़ा एक नाता नेड़ला जां पंथ नाल उहदे विच्चों ही बाकी सारा कुछ निकलदा जी जी। हाँ जी, सो जी आप गल करते हैं भी थोड़ी जो इस टाइम पर डी फिल तुम ऑक्सफोर्ड करते हैं और वो टाइटल हैगी थियराइजिंग रिलीजन एंड लिटरेचर इन द सिख कॉन्टेक्स्ट स्टडी ऑफ भाई वीर सिंह पूरन सिंह एंड हरिंदर सिंह महबूब। सो मैं सवाल पूछना सी भी थोनू ये जो तीन स्कॉलर आना फोकस क्यों तुम समझा भी यह एक इंपोर्टेंट फोकस इतने लैनी। 1849 जो सिखा दे राज नूं अंग्रेज़ां ते हिंदुआं दीआं सांझीआं फौजां ने कॉलोनाइज़ कीता जी जी, उस तो बाद जिहड़े पोस्ट कॉलोनियल थीरी वाले जिन्हों पॉलिटिक्स ऑफ ट्रांसलेशन जां प्रोसैस ऑफ ट्रांसलेशन कहिंदे आ, उह शुरू होया। जिहड़ा नवां लिटरेचर पैदा होना शुरू होया पंजाब दे विच 20वीं सदी दे शुरू च, उह च दो बंदे आ भाई वीर सिंह ते प्रोफेसर पूरन सिंह जी, जिन्हां ने जिहड़ा जिहड़े कलोनियल नैरेटिवस आ जी उन्हां दीआं लिमिट्स एक्सपोज कीतियां, जिन्हां ने जिहड़े लिटरेचर दे राहीं जिहड़ा सिख ईडियम है ना जिहड़ी सिख इफेक्टिव एजेंसी है उहनूं उन्हां ने लिटरेचर दे राहीं उन्हां ने उन्हूं मास्टर किया जी, तो जिहड़ी इफेक्टिव एजेंसी सी वह बेसिकली कम्यूनिटी की इंपावरमेंट का प्रोसैस सी जिहड़ा इन्हां दोवां बंदिआं ने लीड किया। जिहड़े प्रोफेसर महबूब आ जी वह मार्क्सिस्ट बैकग्राउंड दे सी, उस तो बाद मार्क्स दे राहीं उन्होंने बहुत डैप्थ दे विच हेगल पढ़िया, सो वह पंजाबी दे विच जिहड़ी पहली क्रिटिकल फिलोसॉफिकल एनगेजमेंट है वैसटर्न नैरेटिव दे नाल उन्हां दी किताब सहज रचो खालसा दे विच वह अहमियत है। दूजा वह खुद बहुत वड्डे शायर आ, उन्होंने
ਆਪਣੀ ਪੋਇਟਰੀ ਦੇ ਰਾਹੀਂ ਉਸੇ ਤਰ੍ਹਾਂ ਦੀ ਜਿਹੜੀ ਇਫੈਕਟਿਵ ਏਜੰਸੀ ਸੀ ਉਹਨੂੰ ਗਾਂਹ ਤੋਰਿਆ ਅਤੇ ਸਿੱਖਾਂ ਦਾ ਜਿਹੜਾ ਬੇਵਤਨੀ ਦਾ ਐਕਸਪੀਰੀਅੰਸ ਸੀ ਖਾਸ ਕਰਕੇ ਸੰਨ 47 ਤੋਂ ਬਾਅਦ 1849 ਨਾਲ ਵੀ ਉਹ ਕਨੈਕਟ ਕਰਦੇ ਆ ਪਰ ਖਾਸ ਤੌਰ 'ਤੇ ਸੰਨ 47 ਤੋਂ ਬਾਅਦ ਜਿਹੜਾ ਬੇਵਤਨੀ ਦਾ ਅਨੁਭਵ ਹੈ ਸਿੱਖ ਕੌਮ ਦੇ ਅੰਦਰ ਉਹਨੂੰ ਉਹਨਾਂ ਨੇ ਸ਼ਾਇਰੀ ਰਾਹੀਂ ਵੀ ਪੇਸ਼ ਕੀਤਾ ਜੀ ਜੀ ਸੋ ਜਿਹੜਾ ਪ੍ਰੋਜੈਕਟ ਭਾਈ ਵੀਰ ਸਿੰਘ ਅਤੇ ਪ੍ਰੋਫੈਸਰ ਪੂਰਨ ਸਿੰਘ ਸ਼ੁਰੂ ਕਰਦੇ ਆ ਉਸੇ ਪ੍ਰੋਜੈਕਟ ਦਾ ਅਗਲਾ ਫੇਜ਼ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਦੀਆਂ ਲਿਖਤਾਂ ਦੇ ਰਾਹੀਂ ਸਾਹਮਣੇ ਆਉਂਦਾ ਜੀ ਔਰ ਮੈਂ ਜੋ ਪੜ੍ਹ ਰਿਹਾ ਸੀ ਵੀ ਤੁਹਾਡੀ ਜਿਹੜੀ ਰਿਸਰਚ ਆ ਉਹ ਜੋ ਲਿਟਰੇਚਰ ਦਾ ਦਾ ਜੋ ਰੋਲ ਹੈਗਾ ਵੀ ਸਿੱਖ ਆਈਡੈਂਟੀ ਜਾਂ ਸਿੱਖ ਸੋਚ ਦੀ ਐਵੋਲੂਸ਼ਨ ਜਾਂ ਜੋ ਜਿਸ ਤਰ੍ਹਾਂ ਲੇਟ 19th ਸੈਂਚਰੀ ਦੇ ਵਿੱਚ ਡਿਵੈਲਪ ਹੋਈ ਆ ਔਰ ਜੋ ਕਿ ਪੋਸਟ ਕਲੋਨੀਅਲ ਕਲੋਨੀਅਲ ਪੀਰੀਅਡ ਦੇ ਵਿੱਚੋਂ ਸਿੱਖਾਂ ਦੀ ਆਈਡੈਂਟੀ ਜਾਂ ਸੋਚ ਨੂੰ ਕਿੱਦਾਂ ਇੰਟਰਪ੍ਰੇਟ ਜਾਂ ਮਿਸਇੰਟਰਪ੍ਰੇਟ ਕੀਤਾ ਗਿਆ ਇਹਦੇ ਬਾਰੇ ਵੀ ਤੁਹਾਡੀ ਕਾਫੀ ਜੇ ਫੋਕਸ ਹੈਗੀ ਉਹ ਮੈਂ ਦੇਖ ਰਿਹਾ ਵੀ ਭਾਈ ਵੀਰ ਸਿੰਘ ਪੂਰਨ ਸਿੰਘ ਔਰ ਹਰਿੰਦਰ ਸਿੰਘ ਮਹਿਬੂਬ ਦੇ ਰਾਹੀਂ ਵੀ ਤੁਸੀਂ ਇੱਕ ਕਿਸਮ ਦਾ ਮੈਥਡੋਲੋਜੀ ਜਿਹੜੀ ਤੁਹਾਡੀ ਹੈਗੀ ਆ ਇਹ ਕਿਹਾ ਜਾਂਦਾ ਵੀ ਜੋ ਮੈਂ ਹੁਣ ਜੇ ਹਰਜੋਤ ਓਬਰਾਏ ਵੱਲ ਆਈ ਹੈ ਕਿਉਂਕਿ ਠੀਕ ਹੈ ਬਹੁਤਿਆਂ ਨੇ ਉਹਨਾਂ ਦੀ ਵਰਕ 'ਤੇ ਕ੍ਰਿਟੀਕ ਵੀ ਕੀਤੀ ਆ ਪਰ ਇਨਫਲੂਐਂਸ਼ਲ ਹੈਗੀ ਆ ਇੱਕ ਰੈਫਰੈਂਸ ਪੁਆਇੰਟ ਬਣ ਗਿਆ ਔਰ ਉਹ ਕਹਿ ਰਹੇ ਵੀ ਜਿਹੜੇ ਸਿੰਘ ਸਭਾ ਸਕੋਲਰ ਸੀਗੇ ਔਰ ਤੁਸੀਂ ਭਾਈ ਵੀਰ ਸਿੰਘ ਨੂੰ ਵੀ ਉਹਨਾਂ ਦੇ ਵਿੱਚ ਗਿਣ ਸਕਦੇ ਹਾਂ ਦੂਜਿਆਂ ਨੂੰ ਸ਼ਾਇਦ ਪੂਰਨ ਸਿੰਘ ਆਪਣੇ ਆਪ ਇੱਕ ਹੋਂਦ ਉਹਨੇ ਹਸਤੀ ਵੱਖਰੀ ਸੀਗੀ ਕਿਉਂਕਿ ਇੱਕ ਸਮੇਂ ਤਾਂ ਉਹ ਸਿੱਖੀ ਵੀ ਛੱਡ ਗਏ ਸੀ ਕਿ ਤਾਂ ਮੁੜ ਕੇ ਫਿਰ ਬਾਅਦ 'ਚ ਉਹਨਾਂ ਨੇ ਚਲੋ ਵੱਖਰੀ ਗੱਲ ਆ ਪਰ ਇਹ ਜੋ ਸਿੰਘ ਸਭਾ ਸਕੋਲਰ ਸੀਗੇ ਇੱਕ ਦੋਸ਼ ਲਾਇਆ ਜਾਂਦਾ ਵੀ ਇਹਨਾਂ ਨੇ ਸਿੱਖੀ ਨੂੰ ਯੂਰੋਪੀਅਨ ਫਰੇਮਵਰਕ ਇਨਲਾਈਟਮੈਂਟ ਫਰੇਮਵਰਕ ਦੇ ਥਰੂ ਲੈਂਸ ਦੇ ਥਰੂ ਮਿਸਇੰਟਰਪ੍ਰੇਟ ਕੀਤਾ ਵੀ ਇੱਕ ਬਹੁਤ ਇੱਕ ਡਿਸਸਰਵਿਸ ਆ ਤੁਸੀਂ ਇਹਦੇ ਬਾਰੇ ਕੀ ਕਹਿ ਰਹੇ ਹੋ ਦੇਖੋ ਜਿਹੜੀ ਓਬਰਾਏ ਸਾਹਿਬ ਦੀ ਕਿਤਾਬ ਕੰਸਟਰਕਸ਼ਨ ਆਫ ਰਿਲੀਜੀਅਸ ਬਾਉਂਡਰੀਜ਼ ਉਹ ਲੇਟ 80s ਦੇ ਵਿੱਚ ਉਹਨਾਂ ਨੇ ਫਿਨਿਸ਼ ਕੀਤਾ ਪੀ ਐੱਚ ਡੀ ਪ੍ਰੋਜੈਕਟ ਜੀ 90s ਦੇ ਵਿੱਚ ਉਹ ਛਪਦੀ ਆ 94 'ਚ ਮੇਰੇ ਖਿਆਲ 'ਚ ਉਸ ਤੋਂ ਕੋਈ 30 ਸਾਲ ਕੋਈ 25-30 ਸਾਲ ਪਹਿਲਾਂ ਘੱਟੋ ਘੱਟ 25 ਸਾਲ ਪਹਿਲਾਂ ਜਿਹੜਾ ਕਲੌਡ ਲੈਵੀ ਸਟ੍ਰੌਸ ਦਾ ਥਿਓਰੈਟੀਕਲ ਫਰੇਮਵਰਕ ਆ ਉਹ ਉਹਦਾ ਬਹੁਤ ਪਾਵਰਫੁਲ ਕ੍ਰਿਟੀਕ ਆ ਚੁੱਕਾ ਹੈ ਦਰਿਦਾ ਦੇ ਕੰਮ 'ਚ ਜੀ ਜੀ ਅਤੇ ਹੋਰ ਵੀ ਸੋ ਓਬਰਾਏ ਸਾਹਿਬ ਜਿਹੜੀ ਉਹ ਸਾਰੀ ਕ੍ਰਿਟੀਕਲ ਟ੍ਰੈਡੀਸ਼ਨ ਆ ਪੋਸਟ ਸਟਰਕਚਰਲਿਜ਼ਮ ਦੀ ਉਹਦੇ ਨਾਲ ਉਹਨਾਂ ਦੀ ਐਬਸੋਲਿਊਟਲੀ ਕੋਈ ਇੰਗੇਜਮੈਂਟ ਨਹੀਂ ਉਹਨਾਂ ਦਾ ਜਿਹੜਾ ਐਂਥਰੋਪੋਲੋਜੀਕਲ ਫਰੇਮਵਰਕ ਆ ਉਹਦੇ 'ਚ ਇੱਕ ਅੰਧ ਵਿਸ਼ਵਾਸ ਆ ਜਿਵੇਂ ਬਹੁਤ ਦਕਿਆਨੁਸੀ ਅਪਰੋਚ ਆ ਥਿਓਰੈਟੀਕਲੀ ਇਹ ਲਿਮੀਟੇਸ਼ਨ ਆ ਬਾਕੀ ਉਹਨਾਂ ਦਾ ਕੰਮ ਹੈਗਾ ਪ੍ਰਾਈਮਰੀਲੀ ਐਥਨੋਗ੍ਰਾਫੀਕਲ ਹਿਸਟੋਰੀਕਲ ਚਲੋ ਉਹ ਤਾਂ ਮੈਥਡੋਲੋਜੀ ਬਟ ਉਹਨੇ ਥੀਸਿਸ ਜਿਹੜੀ ਆ ਬੇਸਿਕਲੀ ਥੀਸਿਸ ਉਹਨਾਂ ਦੀ ਮੈਂ ਆ ਰਿਹਾ ਉਹਨਾਂ ਨੇ ਜਿਹੜੀਆਂ ਧਾਰਨਾਵਾਂ ਆਪਣੀ ਕਿਤਾਬ ਰਾਹੀਂ ਪੇਸ਼ ਕੀਤੀਆਂ ਕਿ ਜਿਹੜੀ ਸਿੱਖੀ ਆ ਉਹਦਾ ਮੌਜੂਦਾ ਰੂਪ ਜਿਹਨੂੰ ਤੱਤ ਖਾਲਸਾ ਕਹਿੰਦੇ ਆ ਉਹਦੀ 19ਵੀਂ ਸਦੀ ਤੋਂ ਪਹਿਲੋਂ ਨਹੀਂ ਸਦੀ ਅਖੀਰ ਤੋਂ ਪਹਿਲਾਂ ਕੋਈ ਹੋਂਦ ਨਹੀਂ ਸੀ ਉਹਦੀ ਕੋਈ ਪ੍ਰਾਤਨਤਾ ਹੈ ਨਹੀਂ ਸੀ ਉਹਦੀ ਕੋਈ ਹੋਂਦ ਨਹੀਂ ਸੀ ਉਹ ਹੋਂਦ ਸਿੰਘ ਸਭਾ ਨੇ ਹੀ ਕੰਸਟਰਕਟ ਕੀਤੀ ਹੈ ਇਹਦਾ ਸਿੱਧਾ ਅਰਥ ਇਹ ਨਿਕਲਦਾ ਵੀ ਓਬਰਾਏ ਸਾਹਿਬ ਨੇ ਜਿਹੜੇ ਇੰਡੀਜਨਸ ਸਿੱਖ ਸੋਰਸਿਸ ਆ ਅੰਗਰੇਜ਼ਾਂ ਤੋਂ ਪਹਿਲਾਂ ਦੇ ਜਾਂ ਤਾਂ ਉਹਨਾਂ ਨੂੰ ਉਹਦੇ ਬਾਰੇ ਪਤਾ ਨਹੀਂ ਜਾਂ ਫਿਰ ਉਹਨਾਂ ਨੇ ਜਾਣ ਬੁੱਝ ਕੇ ਇੰਗੇਜ ਨਹੀਂ ਕੀਤਾ ਇਹ ਤਾਂ ਉਹੀ ਦੱਸ ਸਕਦੇ ਆ ਪਰ ਉਹ ਬਹੁਤ ਕੱਚਾ ਕੰਮ ਆ ਉਹਨਾਂ ਨੂੰ ਜਿਵੇਂ ਉਹ ਜਿਹੜੀਆਂ ਉਹਨਾਂ ਦੀਆਂ ਧਾਰਨਾਵਾਂ ਉਹ 19ਵੀਂ ਸਦੀ 18ਵੀਂ ਸਦੀ ਦੇ ਸਿੱਖ ਲਿਟਰੇਚਰ ਦੇ ਵਿੱਚੋਂ ਹੀ ਗੁਰਬਾਣੀ ਦੀਆਂ ਵਿਆਖਿਆਵਾਂ ਦੇ ਵਿੱਚੋਂ ਉਹ ਉਹਨਾਂ ਦੀਆਂ ਧਾਰਨਾਵਾਂ ਜਿਹੜੀਆਂ ਉਹ ਰਿਫਿਊਟ ਕਰਨ ਲਈ ਮਲਟੀਪਲ ਸੋਰਸਿਸ ਪਏ ਆ ਸੋ ਉਹ ਥਿਓਰੈਟੀਕਲੀ ਵੀ ਕੰਮ ਬਹੁਤ ਜ਼ਿਆਦਾ ਜਿਵੇਂ ਕੱਚਾ ਅਤੇ ਹਿਸਟੋਰੀਕਲ ਸੋਰਸਿਸ ਦੇ ਨਾਲ ਉਹਨਾਂ ਦੀ ਇੰਗੇਜਮੈਂਟ ਜਿਹੜੀ ਆ ਉਹ ਨਾ ਦੇ ਬਰਾਬਰ ਆ ਮੈਨੂੰ ਲੱਗਦਾ ਨਹੀਂ ਉਹਨਾਂ ਨੂੰ ਫਾਰਸੀ ਵੀ ਆਉਂਦੀ ਹੋਊਗੀ ਫਾਰਸੀ ਦੇ ਸਰੋਤ ਐਕਸੈਸ ਕਰਨ ਦੀ ਐਬਿਲਿਟੀ ਵੀ ਹੋਊਗੀ ਉਹਨਾਂ ਮੈਨੂੰ ਪਤਾ ਨਹੀਂ ਇਹਦੇ ਬਾਰੇ ਠੀਕ ਹੈ ਜੇ ਆਪਾਂ ਕਿਉਂਕਿ ਤੁਸੀਂ ਆਪ ਕੀਤੀ ਵੀ ਜਿਹੜੇ ਹਿਸਟਰੀ ਦਾ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਹੁੰਦਾ ਇਨਫਲੂਐਂਸ ਹੁੰਦਾ ਇੰਟਰਪ੍ਰੇਟ ਕਰਨਾ ਜੇ 19th ਸੈਂਚਰੀ ਦੀ ਗੱਲ ਕਰੀਏ ਤਾਂ ਬਹੁਤੇ ਸਕੋਲਰਸ ਤਾਂ ਐਗਰੀ ਕਰਦੇ ਆ ਇਹਦੇ ਵਿੱਚੋਂ ਬਹੁਤ ਜ਼ਿਆਦਾ ਟਰਮੋਇਲ ਜਾਂ ਫਰਮੈਂਟ ਹੋਈ ਸੀ ਆਪਾਂ ਪ੍ਰੋਟੈਸਟੈਂਟ ਐਥਿਕ ਵੀ ਵਿੱਚੋਂ ਹੀ ਆਉਂਦਾ ਇੰਡਸਟਰੀਅਲ ਰੈਵੋਲਿਊਸ਼ਨ ਆ ਜਿਹੜਾ ਸਾਰੀ ਇਨਲਾਈਟਨਮੈਂਟ ਆ ਜਾਂਦੀ ਆ ਮਾਰਕਸਿਜ਼ਮ ਦੇ ਵਿੱਚ ਆ ਜਾਂਦੀ ਹੈ ਪੋਲੀਟੀਕਲ ਇਕੋਨਮੀ ਕਈ ਹੋਰ ਨਵੀਆਂ ਥਿਊਰੀਜ਼ ਆ ਰਹੀਆਂ ਔਰ ਟੱਕਰ ਹੋ ਰਹੀ ਆ ਰਿਲੀਜੀਅਸ ਵੇਬਰ ਦਾ ਤਾਂ ਹੈ ਹੀ ਸਿੱਧਾ ਟੱਕਰ ਰਿਲੀਜਨ ਦੇ ਨਾਲ
ਤੇ ਸਾਊਥ ਏਸ਼ੀਆ ਦੇ ਵਿੱਚ ਵੀ ਇਹ ਇਨਫਲੂਐਂਸਿਸ ਜਾਂ ਇਹ ਟਰਮੋਲ ਹੋਈ ਆ ਲਿੰਗੁਇਸਟਿਕ ਐਥਨਿਕ ਐਂਡ ਰਿਲੀਜੀਅਸ ਆਈਡੈਂਟੀਟੀਜ਼ ਦੇ ਵੀ ਰੀਇੰਟਰਪ੍ਰੀਟੇਸ਼ਨ ਸੋ ਇਹ ਜੋ ਪੀਰੀਅਡ ਆ ਇਹ ਸਾਰਾ ਫਰਮੈਂਟ ਜਿਹਦੇ ਬਾਰੇ ਤੁਸੀਂ ਵੀ ਦੇਖ ਰਹੇ ਹਾਂ ਇਹ ਕਿ ਸਿੱਖੀ ਦੀ ਇੰਟਰਪ੍ਰੀਟੇਸ਼ਨ ਦੇ ਉੱਪਰ ਕੀ ਅਸਰ ਪਿਆ ਜਿਹੜਾ ਕਿ ਅਸੀਂ ਅੱਜ ਸਿੱਖ ਆਈਡੈਂਟੀ ਦੀ ਗੱਲ ਕਰਦੇ ਹਾਂ ਦੇਖੋ ਜਿਹੜਾ ਤਾਂ ਜੇ ਉਸ ਦੌਰ ਦੀ ਗੱਲ ਕਰਨੀ ਹੈ ਉਸ ਦੌਰ ਦੇ ਵਿੱਚ ਜਿਹੜੀਆਂ ਭਾਈ ਵੀਰ ਸਿੰਘ ਅਤੇ ਪ੍ਰੋਫੈਸਰ ਪੂਰਨ ਸਿੰਘ ਨੇ ਦੇ ਰਾਹੀਂ ਲਿਖਤਾਂ ਸਾਹਮਣੇ ਆਈਆਂ ਜੀ ਜਾਂ ਹੋਰ ਵੀ ਚੰਗੇ ਕਵੀ ਹੋਏ ਆ ਜਿਵੇਂ ਕਰਤਾਰ ਸਿੰਘ ਕਲਾਸ ਵਾਲੀਆ ਜੀ ਉਹ ਪੁਰਾਣੇ ਜਿਹੜੇ ਕਨਵੈਨਸ਼ਨਲ ਜਿਹੜੇ ਇੰਡੀਜਨਸ ਸਿੱਖ ਈਡੀਅਮ ਦੇ ਵਿੱਚ ਲਿਖਦੇ ਸੀ ਪਰ ਉਹ ਸ਼ਾਇਰ ਬਹੁਤ ਕਮਾਲ ਦੇ ਆ ਸੋ ਉਹਨਾਂ ਦੇ ਰਾਹੀਂ ਜਿਹੜੀ ਸਿੱਖੀ ਦੀ ਅਤੇ ਸਿੱਖ ਇਤਿਹਾਸ ਦੀ ਨੁਮਾਇੰਦਗੀ ਹੋ ਰਹੀ ਆ ਉਹ ਮਾਡਰਨਿਟੀ ਨੂੰ ਇੱਕ ਤਰੀਕੇ ਨਾਲ ਬਾਈਪਾਸ ਕਰ ਰਹੀ ਆ ਉਹਨਾਂ ਦੀ ਪੇਸ਼ਕਾਰੀ ਦੇ ਵਿੱਚੋਂ ਮਾਡਰਨਿਟੀ ਦਾ ਕ੍ਰਿਟੀਕ ਆ ਰਿਹਾ ਭਾਈ ਵੀਰ ਸਿੰਘ ਚਲੋ ਬਹੁਤ ਹੀ ਜ਼ਿਆਦਾ ਜ਼ਬਰਦਸਤ ਤਰੀਕੇ ਨਾਲ ਪੂਰਨ ਸਿੰਘ ਤਾਂ ਕਮਾਲ ਦੀ ਗੱਲ ਹੈ ਪੂਰਨ ਸਿੰਘ ਨੇ ਆਪਣੇ 1907 ਦੀ ਇੱਕ ਕਿਤਾਬ ਦੇ ਵਿੱਚ ਨੌਵੇਂ ਪਾਤਸ਼ਾਹ 'ਤੇ ਕਿਤਾਬ ਆ ਉਹ 1907 ਦੀ ਛਪੀ ਆ ਉਹਦੇ 'ਚ ਉਹਨਾਂ ਨੇ ਮੈਟਾਫਿਜ਼ਿਕਸ ਨੂੰ ਵੀ ਕ੍ਰਿਟੀਕ ਕੀਤਾ ਪ੍ਰੋਫੈਸਰ ਪੂਰਨ ਸਿੰਘ ਨੇ ਨੀਤਸ਼ੇ ਨਾਲ ਉਹਨਾਂ ਦੀ ਬਹੁਤ ਚੰਗੀ ਇੰਗੇਜਮੈਂਟ ਸੀ ਅਤੇ ਨੀਤਸ਼ੇ ਦੇ ਇਨਫਲੂਐਂਸ ਦੇ ਵਿੱਚ ਜੋ ਅਲਾਮਾ ਇਕਬਾਲ ਨੇ ਲਿਖਿਆ ਉਹਦੇ ਨਾਲ ਵੀ ਉਹਨਾਂ ਦੀ ਚੰਗੀ ਸੀ ਸੋ ਉਹ ਆਪਣੀਆਂ ਲੰਮੀਆਂ ਕਵਿਤਾਵਾਂ ਜਿਵੇਂ ਗੁਰੂ ਅਵਤਾਰ ਸੁਰਤੀ ਸੁਰਤੀ ਅਤੇ ਹੰਕਾਰ ਜਾਂ ਅੱਧ ਮੀਟੀ ਅੱਖ ਭਾਈ ਨੰਦ ਲਾਲ ਦੀ ਉਹਦੇ 'ਚੋਂ ਨੀਤਸ਼ੇ ਅਤੇ ਇਕਬਾਲ ਨੂੰ ਇਕੱਠਿਆਂ ਨੂੰ ਕ੍ਰਿਟੀਕ ਕਰ ਰਹੇ ਆ ਸੋ ਜਿਹੜਾ ਉਹ ਜਪਾਨ 'ਚ ਪੜ੍ਹੇ ਸੀ ਜਪਾਨ 'ਚ ਜਿਹੜਾ ਇੰਸਟਰਕਸ਼ਨ ਦਾ ਮੀਡੀਅਮ ਸੀ ਉਹ ਜਰਮਨ ਹੁੰਦਾ ਸੀ ਉਦੋਂ ਸਾਇੰਸ ਦਾ ਸੋ ਉਹਨਾਂ ਨੂੰ ਜਰਮਨ ਆਉਂਦੀ ਸੀ ਸੋ ਉਹਨਾਂ ਨੇ ਗਰਟੇ ਵਗੈਰਾ ਉਹਦਾ ਫਾਊਸਟ ਉਹਦੇ ਨਾਲ ਉਹਨਾਂ ਦੀ ਓਰਿਜਨਲ ਨਾਲ ਇੰਗੇਜਮੈਂਟ ਸੀ ਸੋ ਜਿਹੜਾ ਪ੍ਰੋਫੈਸਰ ਪੂਰਨ ਸਿੰਘ ਅਤੇ ਭਾਈ ਵੀਰ ਸਿੰਘ ਉਹ ਉਸ ਦੌਰ ਦੇ ਸਭ ਤੋਂ ਵੱਡੇ ਕਵੀ ਵੀ ਆ ਅਤੇ ਸਭ ਤੋਂ ਵੱਡੇ ਚਿੰਤਕ ਵੀ ਆ ਉਹ ਮਾਡਰਨਿਟੀ ਦੇ ਇਨਫਲੂਐਂਸ ਤੋਂ ਬਹੁਤ ਉੱਪਰ ਉੱਠ ਕੇ ਬਹੁਤ ਵੱਖਰੇ ਈਡੀਅਮ 'ਚ ਗੱਲ ਕਰ ਰਹੇ ਆ ਜਿਹੜੀ ਮਾਡਰਨਿਟੀ ਦੀ ਗੱਲ ਹੋਈ ਮੇਨ ਸਟ੍ਰੀਮ ਸਿੰਘ ਸਭਾ ਨੇ ਕੀਤੀ ਉਹਨਾਂ ਨੇ ਉਸ ਵਕਤ ਜਿਹੜੀ ਸਿੱਖੀ ਦੀ ਜਾਂ ਗੁਰਬਾਣੀ ਦੀ ਵਿਆਖਿਆ ਕੀਤੀ ਉਹਦੇ 'ਚ ਉਹਨਾਂ ਨੇ ਜਿਵੇਂ ਪ੍ਰਿੰਸੀਪਲ ਤੇਜਾ ਸਿੰਘ ਉਹ ਕਹੇ ਜਾ ਸਕਦੇ ਆ ਜੇ ਹੁਣ ਉਹਨਾਂ ਦੀ ਜਪਜੀ ਸਾਹਿਬ ਦੀ ਟਰਾਂਸਲੇਸ਼ਨ ਜਾਂ ਵਿਆਖਿਆ ਪੜ੍ਹੋ ਉਹ ਕੋਈ ਨਿਰੀਪੁਰੀ ਮਾਡਰਨਿਟੀ ਦੇ ਪ੍ਰਭਾਵ 'ਚ ਨਹੀਂ ਗਈ ਉਹਨਾਂ ਨੇ ਬੈਲੈਂਸ ਕੀਤਾ ਬਹੁਤ ਕਮਾਲ ਦਾ ਪ੍ਰਭਸ਼ਨ ਦੀ ਥੋੜਾ ਜਿਹਾ ਸਾਡੇ ਦਰਸ਼ਕਾਂ ਲਈ ਕਿਉਂਕਿ ਸਾਨੂੰ ਤਾਂ ਪਤਾ ਮਾਡਰਨਿਟੀ ਦੀ ਕਿਉਂਕਿ ਤੁਸੀਂ ਕਨਸੈਪਟ ਇੱਕ ਨੁਕਤਾ ਹੋਰ ਐਡ ਕਰਦੇ ਆ ਇਹਦੇ 'ਚ ਇਹਦੇ ਬਾਰੇ ਵੀ ਦੱਸੋ ਵੀ ਮਾਡਰਨਿਟੀ ਹੈ ਕੀ ਚੀਜ਼ ਜਿਹੜਾ ਮਾਡਰਨਿਟੀ ਦਾ ਕਨਸੈਪਟ ਪ੍ਰਭਾਵ ਸਿੰਘ ਸਭਾ ਦੌਰ ਦੇ ਵਿੱਚ ਨਾ ਪੈ ਕੇ ਉਹਦਾ ਪ੍ਰਭਾਵ ਲੌਂਗ ਟਰਮ ਸੀ ਜੀ ਮਾਡਰਨਿਟੀ ਦਾ ਪ੍ਰਭਾਵ ਜਿਹੜਾ ਵਰਸਟ ਪੋਸੀਬਲ ਰੂਪ ਦੇ ਵਿੱਚ ਸਾਹਮਣੇ ਆਉਣਾ ਸ਼ੁਰੂ ਹੋਇਆ ਨਾ ਉਹ 90s ਦੇ ਵਿੱਚ ਆਉਣਾ ਸ਼ੁਰੂ ਹੋਇਆ ਜਦੋਂ ਕਾਲੇ ਅਫਗਾਨੇ ਦੀਆਂ ਕਿਤਾਬਾਂ ਛਪੀਆਂ ਜੀ ਜੀ ਤਾਂ ਉਸ ਤੋਂ ਬਾਅਦ ਜਿਹੜੀ ਨਵੀਂ ਮਿਸ਼ਨਰੀ ਲਹਿਰ ਚੱਲੀ ਠੀਕ ਹੈ ਜਿਹੜੀ ਪਹਿਲੀ ਮਿਸ਼ਨਰੀ ਮੂਵਮੈਂਟ ਸੀ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਜਾਂ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਉਹ ਬੇਸਿਕਲੀ ਸਿੰਘ ਸਭਾ ਵਾਲੇ ਬਿਰਤਾਂਤ ਦੀ ਲਗਾਤਾਰਤਾ ਸੀ ਠੀਕ ਠੀਕ ਉਸੇ ਨੂੰ ਨਿਰੰਤਰ ਉਹ ਜਾਰੀ ਰੱਖ ਰਹੇ ਸੀ ਜੀ ਜੀ 94 'ਚ ਇੱਕ ਮੇਜਰ ਟਰਾਂਸਫੋਰਮੇਸ਼ਨ ਸਾਹਮਣੇ ਆਉਂਦੀ ਹੈ ਉਹਦੇ 'ਚੋਂ ਹੁਣ ਜਿਹੜੀਆਂ ਅੰਮ੍ਰਿਤ ਦੀ ਰਹਿਤ ਬਾਣੀਆਂ ਅਤੇ ਸਾਰੀਆਂ ਜਿਹੜੀਆਂ ਸਿੱਖ ਕਨਵੈਨਸ਼ਨਸ ਆ ਉਹਨਾਂ ਨੂੰ ਉਹ ਬੰਦੇ ਚੁਣੌਤੀ ਦੇ ਰਹੇ ਆ ਜਿਨ੍ਹਾਂ ਦੀ ਬੇਸਿਕਲੀ ਕੋਈ ਅਕੈਡੈਮਿਕ ਟ੍ਰੇਨਿੰਗ ਨਹੀਂ ਗੀ ਜਿਨ੍ਹਾਂ ਦਾ ਕੋਈ ਖਾਸ ਬਿਲਕੁਲ ਕੋਈ ਆਧਾਰ ਨਹੀਂ ਹਾਂਜੀ ਇਹੀ ਮੈਂ ਦਰਸ਼ਕਾਂ ਨੂੰ ਕਿਉਂਕਿ ਅੱਜ ਅਸੀਂ ਪ੍ਰਭ ਸ਼ਰਨਦੀਪ ਸਿੰਘ ਜੋ ਕਿ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ PhD ਕਰ ਰਹੇ ਆ ਸਿੱਖ ਫਿਲੋਸਫੀ ਹਿਸਟਰੀ ਵੱਲ ਇੱਕ ਇਹਨਾਂ ਨੇ ਬਹੁਤ ਇੰਪੋਰਟੈਂਟ ਗੱਲ ਕੀਤੀ ਜੋ ਇਹਨਾਂ ਨੇ ਦੱਸਿਆ ਵੀ ਹਰਿੰਦਰ ਸਿੰਘ ਬੰਬੂ ਵਰਗੇ ਪ੍ਰੋਫੈਸਰ ਪੂਰਨ ਸਿੰਘ ਜੀ ਔਰ ਭਾਈ ਵੀਰ ਸਿੰਘ ਜੋ ਸਕੋਲਰ ਉਹਨਾਂ 'ਚ ਇੱਕ ਵਿਲੱਖਣਤਾ ਸੀ ਕਿ ਜਦੋਂ ਉਹਨਾਂ ਨੇ ਆਪਣੀ ਸਕੋਲਰਸ਼ਿਪ ਕੀਤੀ ਜਾਂ ਰਿਸਰਚ ਕੀਤੀ ਉਹ ਓਰਿਜਨਲ ਸੋਰਸਿਸ ਵੱਲ ਜਾਂਦੇ ਸੀਗੇ ਜਦੋਂ ਤੁਸੀਂ ਜ਼ਿਕਰ ਕੀਤਾ ਹੇਗ ਵੀਰ ਆਪਣੇ ਜੋ ਕਿ ਆਪਣੇ ਪੂਰਨ ਸਿੰਘ ਜੀ ਨੇ ਉਹ ਹੇਗਲ ਦੀ ਫਿਲੋਸਫੀ ਗਰਟਰ ਹੋਰ ਤਾਂ ਜਿਹੜੇ ਕੱਚੇ ਪੀਲੇ ਸਕੋਲਰ ਹੁੰਦੇ ਆ ਤਾਂ ਉਹ ਸ਼ਾਇਦ ਦੂਜਿਆਂ ਦੀ ਇੰਟਰਪ੍ਰੀਟੇਸ਼ਨ ਫੜ ਕੇ ਅੱਧੀ ਗੱਲ ਸਹੀ ਹੁੰਦੀ ਤਾਂ ਅੱਧੀ ਗੱਲ ਕੰਫਿਊਜ਼ਨ ਵਿੱਚ ਹੁੰਦੀ ਨਾ ਇਹ ਸਾਡੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੈਗੀ ਆ ਹਾਂਜੀ ਇਹ ਮੇਜਰ ਪ੍ਰੋਬਲਮ ਆ ਜਿਹੜਾ 1849 ਤੋਂ ਬਾਅਦ ਜਿਹੜੀ ਪੁਰਾਣੀ ਸਿੱਖ ਸਕੋਲਰਸ਼ਿਪ ਸੀ ਉਹਦੇ ਢਾਂਚੇ ਤਹਿਸ ਨਹਿਸ ਹੋ ਗਏ ਜਿਹੜੇ ਸਿੱਖ ਘਰਾਣੇ ਫੰਡਿੰਗ ਦਿੰਦੇ ਸੀ ਸਿੱਖ ਸਕੋਲਰਸ਼ਿਪ ਨੂੰ
ਦਰਬਾਰ ਸਾਹਿਬ ਦੇ ਪ੍ਰਕਰਮਾਂ 'ਚ ਬੁੰਗਿਆਂ 'ਚ ਜਿਹੜੀ ਸਕਾਲਰਸ਼ਿਪ ਚੱਲਦੀ ਸੀ ਉਹਨਾਂ ਦੀਆਂ ਜਾਗੀਰਾਂ ਅੰਗਰੇਜ਼ਾਂ ਨੇ ਜ਼ਬਤ ਕੀਤੀਆਂ। ਨਵੇਂ ਅਦਾਰੇ ਸਥਾਪਿਤ ਹੋਏ। ਨਵੇਂ ਅਦਾਰੇ ਸਥਾਪਿਤ ਹੋਣ ਤੋਂ ਬਾਅਦ ਅੱਜ ਤੱਕ ਸਿੱਖਾਂ ਕੋਲ ਕੋਈ ਇੰਟਰਨੈਸ਼ਨਲ ਸਕੇਲ ਦੀ ਮੇਜਰ ਯੂਨੀਵਰਸਿਟੀ ਹੈ ਨਹੀਂ। ਪ੍ਰਾਈਵੇਟ ਸੈਕ ਯੂਨੀਵਰਸਿਟੀਆਂ ਵੀ ਹੁਣ ਬਣੀਆਂ, ਕਿਤੇ ਜਾ ਕੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 10-15 ਸਾਲ ਤੋਂ ਜ਼ਿਆਦਾ ਪੁਰਾਣੀ ਨਹੀਂ ਹੋਣੀ। ਸੋ ਉਹਦੇ 'ਚ ਜਿਹੜੀ ਇੱਕ ਵੈਕਿਊਮ ਬਣਿਆ, ਉਸ ਵੈਕਿਊਮ ਦੇ ਵਿੱਚੋਂ ਦੋ ਵਰਗ ਸਿੱਖੀ ਨੂੰ ਦੀ ਨੁਮਾਇੰਦਗੀ ਕਰ ਰਹੇ ਆ ਪਬਲਿਕ ਸਫੀਅਰ ਦੇ ਵਿੱਚ। ਜੀ ਜੀ। ਇੱਕ ਜਿਹੜੇ ਪ੍ਰਚਾਰਕ, ਦੂਜੇ ਪਬਲਿਕ ਇੰਟਲੈਕਚੁਅਲ। ਪ੍ਰਚਾਰਕਾਂ ਦੀ ਨਾ ਰਿਲੀਜਨ ਨੂੰ ਸਮਝਣ ਦੇ ਨਵੇਂ ਜਿਹੜੇ ਥਿਓਰੈਟੀਕਲ ਮੋਡਸ ਆ ਉਹਨਾਂ 'ਚ ਕੋਈ ਟ੍ਰੇਨਿੰਗ ਆ, ਨਾ ਇੰਡੀਜਨਸ ਦੇ ਵਿੱਚ। ਦੋਨੇ ਪਾਸੇ ਟੁੱਟੇ ਹੋਏ ਆ। ਸੋ ਤੁੱਕੇ ਨਾਲ ਕੰਮ ਚੱਲ ਰਿਹਾ। ਜਿਹੜੇ ਪਬਲਿਕ ਇੰਟਲੈਕਚੁਅਲ ਆ ਉਹ ਇੱਧਰੋਂ ਉੱਧਰੋਂ ਜਿਹੜੀ ਫਰੈਗਮੈਂਟਰੀ ਚੀਜ਼ਾਂ ਇਕੱਠੀਆਂ ਕਰ ਲੈਂਦੇ ਆ, ਉਹਦੇ ਆਧਾਰ 'ਤੇ ਅੰਦਾਜ਼ੇ ਨਾਲ ਇੱਕ ਸਿੱਖੀ ਦੀ ਵਿਆਖਿਆ ਦੇਣ ਦੀ ਕੋਸ਼ਿਸ਼ ਕਰਦੇ ਆ, ਜਿਹੜੀ ਸ਼ਾਇਦ ਉਹਨਾਂ ਨੂੰ ਵਾਕਿਆ ਲੱਗਦਾ ਹੋਵੇ ਵੀ ਓਰਿਜਨਲ ਆ। ਸੋ ਜਿਹੜਾ ਇਹਨੂੰ ਇਸ ਤਰ੍ਹਾਂ ਦੀ ਜਿਹੜੀ ਨੋਨ ਸੀਰੀਅਸ ਅਪਰੋਚ ਆ ਗੁਰਬਾਣੀ ਬਾਰੇ ਜਾਂ ਸਿੱਖ ਮਸਲਿਆਂ ਬਾਰੇ, ਉਹ ਕਾਫੀ ਮੇਰੇ ਖਿਆਲ ਖਤਰਨਾਕ ਆ। ਉਹ ਸਾਨੂੰ ਬਿਲਕੁਲ, ਔਰ ਮੈਂ ਜੋ ਤੁਸੀਂ ਪ੍ਰੋਬਲਮ ਜੋ ਆ ਰਹੀ ਆ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਇੱਕ ਬਹੁਤ ਵੱਡਾ ਐਕਸਪਲੋਜਨ ਹੈਗਾ, ਔਰ ਇੰਟਰਨੈਟ ਤੋਂ ਵੀ ਸਾਨੂੰ ਬਹੁਤ ਮਟੀਰੀਅਲ ਮਿਲਦਾ, ਪਰ ਉਹ ਬਹੁਤਾ ਉਹ ਸੈਕੰਡਰੀ ਸੋਰਸਿਸ ਹੁੰਦੇ ਆ। ਤਾਂ ਅੱਜ ਕੱਲ੍ਹ ਦਾ ਜਿਹੜੇ ਸਕੋਲਰ ਵੀ ਮੈਂ ਕਹਿ ਸਕਦਾ, ਤਾਂ ਪ੍ਰਚਾਰਕ ਵੀ ਸ਼ਾਇਦ ਉਹ ਈਜ਼ੀ ਰਸਤਾ ਲੱਭ ਲੈਂਦੇ ਆ, ਕੋਈ ਇੱਧਰੋਂ ਫੜ ਲਈ ਕੋਈ ਉੱਧਰ ਪ੍ਰਚਾਰਕ ਤਾਂ ਉਹਨਾਂ ਦੀ ਨਕਲ ਕਰ ਲਈ। ਜਿੱਦਾਂ ਪੰਜਾਬ ਦੇ ਵਿੱਚ ਹੋਰ ਇੰਡੀਆ 'ਚ ਹੋਰ ਚੀਜ਼ਾਂ ਦੀ ਨਕਲ ਹੁੰਦੀ ਆ, ਤਾਂ ਸ਼ਾਇਦ ਅਸੀਂ ਅੱਜ ਇਹ ਖੋਜ ਦੀ ਵੀ ਇੱਕ ਨਕਲ ਤੱਕ ਹੀ ਸੀਮਿਤ ਰਹਿ ਗਏ ਹਾਂ। ਹਾਂਜੀ, ਜਿਹੜਾ ਸਹੀ ਕੰਮ ਕੋਈ ਬਹੁਤਾ ਕਟਿੰਗ ਅੱਜ ਕੰਮ ਜਿਹੜਾ ਉਹ ਨਹੀਂ ਸਾਹਮਣੇ ਆ ਰਿਹਾ। ਇੱਕਾ ਦੁੱਕਾ ਵਿਦਵਾਨ ਹੈਗੇ ਆ ਜਿਹੜੇ ਚੰਗਾ ਕੰਮ ਕਰ ਰਹੇ ਆ, ਪਰ ਕੋਈ ਓਵਰਆਲ ਜਿਹੜੀ ਸਥਿਤੀ ਆ ਉਹ ਕਾਫੀ ਨਿਰਾਸ਼ਾ। ਚਲੋ ਜੀ, ਆਪਾਂ ਹੁਣ ਕਿਉਂਕਿ ਜਿਹੜਾ ਸਾਡਾ ਮੇਨ ਜਿਹੜਾ ਵਿਸ਼ਾ ਅੱਜ ਦੇ ਪ੍ਰੋਗਰਾਮ ਦੇ ਵਿੱਚ ਆ ਉਹ ਪੰਥ ਦੀ ਮੌਜੂਦਾ ਦਸ਼ਾ ਅਤੇ ਭਵਿੱਖ ਦੀ ਦਸ਼ਾ, ਇਹ 'ਤੇ ਆਪਾਂ ਫੋਕਸ ਕਰਨਾ। ਔਰ ਮੇਰਾ ਖਿਆਲ ਜ਼ਰੂਰ ਸਾਡੇ ਦਰਸ਼ਕ ਜਿੱਥੇ ਵੀ ਤੁਸੀਂ ਦੁਨੀਆ 'ਚ ਹੈਗੇ ਆ, ਤੁਸੀਂ ਮਹਿਸੂਸ ਕਰਦੇ ਹੋਵੋਗੇ ਕਿ ਸਾਡੀ ਸਿੱਖ ਕੌਮ ਜਾਂ ਸਾਡੀਆਂ ਸਿੱਖ ਸੰਸਥਾਵਾਂ ਇੰਸਟੀਟਿਊਸ਼ਨ ਜਾਂ ਪ੍ਰਚਾਰਕ ਜਾਂ ਸਕੋਲਰ ਵੀ ਕਹਿ ਸਕਦੇ ਹਾਂ, ਜਿੱਥੇ ਇੱਕ ਦੂਜੇ ਨਾਲ ਪਿਆਰ ਦੇ ਨਾਲ ਗੋਸ਼ਟੀਆਂ ਦਾ ਜਿਹੜਾ ਸਾਡੀ ਪਰੰਪਰਾ ਸੀਗੀ ਉਹ ਤਾਂ ਇੱਕ ਪਾਸੇ ਹੀ, ਹੁਣ ਤਾਂ ਇੱਕ ਦੂਜੇ ਨਾਲ ਦੂਸ਼ਣਬਾਜ਼ੀ ਜਾਂ ਕੰਫਲਿਕਟ ਦੇ ਰਾਹ 'ਤੇ ਆਪਾਂ ਪੈ ਗਏ ਹਾਂ। ਸੋ ਇਹਦੇ ਬਾਰੇ ਤੁਸੀਂ ਜੋ ਸਾਡੀ ਹੈ ਇਸ ਟਾਈਮ 'ਤੇ, ਤੁਸੀਂ ਇਹਦੀ ਇਹ ਪੰਥ ਦੀ ਜੋ ਮੌਜੂਦਾ ਦਹਿਸ਼ਤ ਉਹ ਤੁਸੀਂ ਇੱਥੋਂ ਕੀ ਸਮਝਦੇ ਹੋ ਵੀ ਕੀ ਇਹਨੂੰ ਅਨਾਲਿਸਿਸ ਕੀ ਕਰਦੇ ਹਾਂ, ਕੀ ਇਹਦੇ ਨਿਰਣਾ ਕੀ ਕੱਢਦੇ ਹਾਂ? ਪੰਥ ਦੀ ਮੌਜੂਦਾ ਦਸ਼ਾ ਦੇ ਕਈ ਪੱਖ ਆ, ਜਿਵੇਂ ਆਰਥਿਕ ਤੌਰ 'ਤੇ ਜਾਂ ਹੋਰ ਪੱਖਾਂ ਤੋਂ, ਲਿਵਿੰਗ ਕੰਡੀਸ਼ਨਸ ਦੇ ਪੱਖ ਤੋਂ ਪੰਜਾਬ ਬੰਜਰ ਹੋ ਰਿਹਾ, ਸੱਭਿਆਚਾਰਕ ਪੱਖੋਂ ਪੰਜਾਬ ਦੀ ਧਰਤੀ 'ਤੇ ਨਸ਼ੇਖੋਰੀ ਵਧੀ ਹੈ, ਹੋਰ ਕਈ ਕਿਸਮ ਦੇ ਜਿਹੜੇ ਮਾੜੇ ਜੁਰਮ ਜਾਂ ਘਿਨਾਉਣੇ ਕਰਮ ਪਹਿਲਾਂ ਪੰਜਾਬ ਦੀ ਧਰਤੀ 'ਤੇ ਘੱਟ ਵੇਖਣ 'ਚ ਆਉਂਦੇ ਸੀ ਉਹ ਜ਼ਿਆਦਾ ਵੇਖਣ ਦੇ ਵਿੱਚ ਆ ਰਹੇ ਆ। ਸਿੱਖਾਂ ਕੋਲ ਕੋਈ ਏਜੰਸੀ ਨਹੀਂ, ਸਿੱਖਾਂ ਕੋਲ ਕਿਸੇ ਵੀ ਤਰ੍ਹਾਂ ਦੀ ਡਿਸੀਜਨ ਮੇਕਿੰਗ ਨਹੀਂ। ਸਿੱਖ ਹੈ ਕਿਸ ਤਰ੍ਹਾਂ ਦੀ ਕੌਮ ਆ ਜਿਹਦੇ ਕੋਲ ਦੁਨੀਆ ਭਰ 'ਚ ਇੱਕ ਵੀ ਸਿੱਖ ਮੈਜੋਰਿਟੀ ਵਾਲਾ ਸਿਟੀ ਹੈ ਨਹੀਂ, ਪਿੰਡ ਆ ਸਿੱਖਾਂ ਕੋਲ। ਜਿਹੜਾ ਪਿੰਡ ਆ ਉਹ ਜ਼ਿੰਦਗੀ ਨੂੰ ਚੱਲਦੀ ਰਹਿਣ ਲਈ ਅੰਨ ਪਾਣੀ ਲੋੜੀਂਦੇ ਸਾਧਨ ਉਹ ਮੁਹੱਈਆ ਕਰਵਾਉਂਦਾ। ਜਿਹੜਾ ਸਿਵਲਾਈਜੇਸ਼ਨ ਦਾ ਸੈਂਟਰ ਆ ਉਹ ਸਿਟੀ ਹੁੰਦਾ। ਪੰਜਾਬ ਦੇ ਸਿਟੀ ਜਿਹੜੇ ਆ ਉਹਨਾਂ ਨੂੰ ਸਿੱਖ ਓਨ ਨਹੀਂ ਕਰ ਰਹੇ। ਪੰਜਾਬ ਦਾ ਬਿਜ਼ਨਸ ਸਿੱਖਾਂ ਕੋਲ ਨਹੀਂ, ਪੰਜਾਬ ਦਾ ਕਲਚਰ ਸਿੱਖਾਂ ਕੋਲ ਨਹੀਂ। ਜਿਹੜੀਆਂ ਕਲਚਰ ਨੂੰ ਪ੍ਰਮੋਟ ਕਰਨ ਵਾਲੀਆਂ ਜਾਂ ਕਲਚਰ ਨੂੰ ਅਗਾਂਹ ਤੋਰਨ ਵਾਲੀਆਂ ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾਵਾਂ ਹੈ, ਉਹ ਵਿੱਦਿਅਕ ਹੋਣ, ਉਹ ਕੋਈ ਫਿਲਮ ਇੰਡਸਟਰੀ ਹੋਵੇ, ਉਹ ਕੋਈ ਜਿਹੜੇ ਕੋਈ ਉੱਚ ਸਿੱਖਿਆ ਦੇ ਅਦਾਰੇ ਜਿਵੇਂ ਯੂਨੀਵਰਸਿਟੀਆਂ ਜਿੱਥੇ ਡਿਸਕੋਰਸ ਪੈਦਾ ਹੁੰਦਾ, ਉਹ ਕਿਸੇ ਵੀ ਤਰ੍ਹਾਂ ਦੀ ਜਿਹੜੀ ਏਜੰਸੀ ਆ ਉਹ ਸਿੱਖਾਂ ਕੋਲ ਨਹੀਂ। ਸੋ ਸਿੱਖ ਜਿਹੜੇ ਆ ਇੱਕ ਵਿਸ਼ੀਅਸ ਸਾਈਕਲ ਦੇ ਵਿੱਚ ਫਸੇ ਆ ਜਿਹਦੇ 'ਚ ਉਹਨਾਂ ਨੂੰ ਕੋਈ ਪਤਾ ਨਹੀਂ ਕਿ ਕੌਣ ਕਿੱਧਰ ਜਾ ਰਿਹਾ, ਕੋਈ ਉਹਨਾਂ ਦੀ ਸਹੀ ਸਿਆਸੀ ਨੁਮਾਇੰਦਗੀ ਨਹੀਂ ਹੋ ਰਹੀ। ਸੋ ਇਟ ਇਜ਼ ਅ ਜੈਨੂਇਨ ਕ੍ਰਾਈਸਿਸ, ਤੁਸੀਂ ਮੰਨਦੇ ਵੀ ਹੈ ਕ੍ਰਾਈਸਿਸ? ਬਹੁਤ ਵੱਡਾ ਕ੍ਰਾਈਸਿਸ। ਔਰ ਇਹ ਵੀ ਮੈਂ ਪੁੱਛਣਾ ਚਾਹੁੰਦਾ ਵੀ ਕਿਉਂਕਿ ਕ੍ਰਾਈਸਿਸ ਤਾਂ ਚਲੋ ਦੁਨੀਆ ਦੇ ਵਿੱਚ ਵੀ ਕ੍ਰਾਈਸਿਸ ਹੈਗੀ, ਗਲੋਬਲਾਈਜੇਸ਼ਨ ਦੀਆਂ, ਨਿਓ ਲਿਬਰਲਿਜ਼ਮ, ਹੋਰ ਵੀ ਕਈ ਚੇਂਜਿਸ ਆ ਰਹੀਆਂ ਦੁਨੀਆ 'ਚ,
ਕਿ ਇਹ ਯੂਨੀਕਲੀ ਸਿੱਖਾਂ ਦੀ ਕ੍ਰਾਈਸਿਸ ਜਾਂ ਵੀ ਆਰ ਜਸਟ ਰਿਫਲੈਕਟਿੰਗ ਦ ਜਨਰਲ ਕ੍ਰਾਈਸਿਸ ਦੈਟ ਵੀ ਆਰ ਸੀਇੰਗ ਅਰਾਊਂਡ ਦ ਵਰਲਡ ਮੇ ਬੀ ਇਨ ਇਨ ਅਦਰ ਪਲੇਸਿਸ ਐਜ਼ ਵੈਲ? ਦੇਖੋ ਜੀ, ਕ੍ਰਾਈਸਿਸ ਦੁਨੀਆ 'ਚ ਬਹੁਤ ਥਾਵਾਂ 'ਤੇ ਆ ਰਿਹਾ। ਪੰਜਾਬ ਹਿੰਦੁਸਤਾਨ 'ਚ ਸਿੱਖਾਂ ਦੀ ਆਬਾਦੀ ਹੈ 1.6%। ਪੰਜਾਬ ਦਾ ਰਕਬਾ ਇਹਦੇ ਨਾਲੋਂ ਕੋਈ ਬਹੁਤ ਜ਼ਿਆਦਾ ਨੀਗਾ, ਰਕਬਾ ਵੀ ਬਹੁਤ ਲਗਭਗ ਇੰਨਾ ਕੀ ਹੈ, 2% ਦੇ ਨੇੜੇ ਤੇੜੇ। ਅਸੀਂ ਸਾਰੇ ਹਿੰਦੁਸਤਾਨ ਦੀ ਕੁਛ ਸਾਲ ਪਹਿਲਾਂ ਤੱਕ, ਹੁਣ ਨਹੀਂ, ਕੋਈ 65% ਜਿਹੜੀ ਕਣਕ ਅਤੇ ਕੋਈ 73% ਅਸੀਂ ਚੌਲ ਜਿਹੜੇ ਪੈਦਾ ਕਰਦੇ ਰਹੇ ਹਾਂ। ਮਤਲਬ ਕੀ ਹੈ ਕਿ ਸਾਡੀ ਧਰਤੀ ਜਿਹੜੀ ਹੈ ਉਹ ਪਿਛਲੇ 50-60 ਸਾਲ ਤੋਂ ਓਵਰ ਐਕਸਪਲੋਇਟ ਹੋ ਰਹੀ ਹੈ, ਉਹਦਾ ਸਾਨੂੰ ਮੁਆਵਜ਼ਾ ਮਿਲਿਆ ਨਹੀਂ, ਫਸਲਾਂ ਦੇ ਭਾਅ ਹਮੇਸ਼ਾ ਘੱਟ ਰਹੇ ਆ। ਸੋ ਨਿੱਜੀ ਤੌਰ 'ਤੇ ਜਿਹੜੇ ਕਿਸਾਨ ਆ ਉਹਨਾਂ ਦਾ ਜਿਉਣਾ ਹੀ ਦੁਸ਼ਵਾਰ ਹੋ ਗਿਆ, ਉਹ ਵੱਡੇ ਪੱਧਰ 'ਤੇ ਜਿਵੇਂ ਨਿੱਤ ਦਿਹਾੜੇ ਖੁਦਕੁਸ਼ੀਆਂ ਕਰ ਰਹੇ ਆ। ਸੋ ਪਰ ਅਸੀਂ ਇਹ ਕ੍ਰਾਈਸਿਸ ਡਿਜ਼ਰਵ ਨਹੀਂ ਸੀ ਕਰਦੇ। ਸਾਡੀ ਸਾਡੀ ਧਰਤੀ 'ਤੇ ਜਿਹੜੀ ਲੋਕੇਸ਼ਨ ਆ ਨਾ, ਜਿੰਨੇ ਉੱਥੋਂ ਦਰਿਆ ਲੰਘਦੇ ਆ, ਜਿੰਨਾ ਕੁ ਉੱਥੇ ਲੋੜ ਜੋਗਾ ਮੀਂਹ ਪੈਂਦਾ, ਜਿਸ ਤਰ੍ਹਾਂ ਦੀ ਉਪਜਾਊ ਧਰਤੀ ਹੈ, ਸਾਡੇ 'ਤੇ ਇਹ ਕ੍ਰਾਈਸਿਸ ਨਹੀਂ ਸੀ ਆਉਣਾ ਚਾਹੀਦਾ। ਸਾਡੇ 'ਤੇ ਕ੍ਰਾਈਸਿਸ ਤਾਂ ਆਇਆ ਵੀ ਸਾਡੀ ਲੰਬੇ ਸਮੇਂ ਤੱਕ ਜਿਹੜੀ ਸਾਡੀ ਸੋਇਲ ਆ ਉਹਦੀ ਉਹਦਾ ਮਿਸਯੂਜ਼ ਹੋਇਆ, ਉਹਨੂੰ ਓਵਰ ਐਕਸਪਲੋਇਟ ਕੀਤਾ ਗਿਆ। ਠੀਕ ਹੈ। ਸੋ ਹੋਰ ਥਾਵਾਂ 'ਤੇ ਜੇ ਹੁਣ ਕਿਤੇ ਡੈਜ਼ਰਟ ਵਾਲੇ ਏਰੀਏ 'ਚ ਕਿਤੇ ਕੋਈ ਕ੍ਰਾਈਸਿਸ ਆਉਂਦਾ ਆ, ਉਹਦੇ ਹੋਰ ਕਾਰਨ ਹੋ ਸਕਦੇ ਆ। ਪੰਜਾਬ ਦੀ ਧਰਤੀ ਤਾਂ ਅੱਜ ਵੀ ਹਰੀ ਭਰੀ ਹੈ, ਹਾਲਾਂਕਿ ਪਾਣੀ ਬਹੁਤ ਹੇਠਾਂ ਜਾ ਚੁੱਕਾ ਅਤੇ ਉਹ ਪੰਜਾਬ ਦਾ ਪਾਣੀ ਜਿਹੜਾ ਖੋਇਆ ਗਿਆ, ਦਰਿਆਈ ਪਾਣੀ 60% ਦੇ ਨੇੜੇ ਹਰਿਆਣੇ ਦੇ ਰਾਜਸਥਾਨ ਜਾ ਰਿਹਾ। ਕਿਉਂਕਿ ਚਲੋ ਇਹ ਕਈ ਵਾਰੀ ਕਨਸਪੀਰੇਸੀ ਥਿਊਰੀਜ਼ ਵੀ ਹੁੰਦੀਆਂ ਆ, ਪਰ ਚਲੋ ਆਪਾਂ ਇਹਦੇ 'ਚ ਕਨਸਪੀਰੇਸੀ ਵਾਲੀ ਕੋਈ ਗੱਲ ਨਹੀਂ, ਸਾਡੇ ਸਾਹਮਣੇ ਆ, ਪਰ ਇਹ ਆਪਾਂ ਨਹਿਰਾਂ ਜਾ ਰਹੀਆਂ ਰੋਜ਼। ਠੀਕ ਠੀਕ। ਉਹਦੇ 'ਚ ਕੀ ਕਨਸਪੀਰੇਸੀ ਹੈ? ਹਾਂਜੀ, ਪੰਜਾਬ ਦੇ ਦਰਿਆ ਨਹਿਰਾਂ ਦੇ ਰੂਪ 'ਚ ਹਰਿਆਣੇ ਦੇ ਰਾਜਸਥਾਨ ਨੂੰ ਜਾ ਰਹੇ ਆ, ਸਾਡੀਆਂ ਅੱਖਾਂ ਦੇ ਸਾਹਮਣੇ। ਕੋਨਸਪੀਰੇਸੀ ਦਾ ਸਵਾਲ ਹੀ ਨਹੀਂ ਇਹਦੇ 'ਚ। ਨਹੀਂ ਨਹੀਂ, ਮੇਰੇ ਕਹਿਣ ਤੋਂ ਭਾਵ ਆ ਵੀ ਕੁਝ ਕੁ ਸਾਡੀਆਂ ਆਪਣੀਆਂ ਵੀ ਸ਼ਾਇਦ ਇਹਦੇ ਵਿੱਚ ਜ਼ਿੰਮੇਵਾਰੀਆਂ। ਮੈਂ ਹੁਣ ਜੇ ਦੱਸਾਂ ਵੀ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਕਿਹਾ ਸੀ ਘਰ ਘਰ ਅੰਦਰ ਧਰਮਸਾਲ। ਸੋ ਉਹਨਾਂ ਨੇ ਤਾਂ ਦੇਖ ਲਿਆ ਸੀ ਵੀ ਜਿਹੜਾ ਐਜੂਕੇਸ਼ਨ ਆ ਇਹ ਇੱਕ ਡਿਵੈਲਪਮੈਂਟ ਵਾਸਤੇ ਬਹੁਤ ਇੰਪੋਰਟੈਂਟ ਸਾਧਨ ਆ। ਔਰ ਇੱਕ ਸਮਾਂ ਗ੍ਰੀਨ ਰੈਵੋਲਿਊਸ਼ਨ ਦੀ ਤੁਸੀਂ ਗੱਲ ਕੀਤੀ, ਪੰਜਾਬ ਸਾਰਿਆਂ ਤੋਂ ਹਾਈਐਸਟ ਲੈਵਲ ਲਿਟਰੇਸੀ 'ਤੇ ਸੀਗਾ, ਅਤੇ ਗ੍ਰੀਨ ਰੈਵੋਲਿਊਸ਼ਨ ਵੀ ਹੁਣ ਕਹਿੰਦੇ ਉਹ ਉਹ ਰੰਗ ਹੀ ਹੋਰ ਉਹਦਾ ਬਦਲ ਗਿਆ, ਅਤੇ ਲਿਟਰੇਸੀ ਵੀ ਹੁਣ ਆਪਾਂ 17 'ਤੇ ਹੈਗੇ ਹਾਂ। ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਤੁਸੀਂ ਆਪ ਕਿਹਾ ਵੀ ਜਿਹੜੀ ਸਿੱਖਾਂ ਦੀ ਮਿਹਨਤ ਸੀਗੀ ਜਾਂ ਪੰਜਾਬੀ ਕਿਸਾਨਾਂ ਦੀ, ਉਹਦਾ ਫਲ ਕੋਈ ਨਹੀਂ ਮਿਲਿਆ, ਕਰਕੇ ਜਿਹੜੀ ਕਣਕ ਆ ਜਿਹੜੀ ਉਹਨਾਂ ਦੀ ਜਿਹੜੀ ਪ੍ਰੋਡਿਊਸ ਆ ਉਹਦੇ ਵਿੱਚ ਉਹਨੂੰ ਕੁਛ ਮਿਲਿਆ ਨਹੀਂ ਹੈਗਾ, ਜਿਸ ਤਰ੍ਹਾਂ ਹੋਰ ਰੋ ਮਟੀਰੀਅਲ ਜਾਂ ਹੋਰ ਇੰਡਸਟਰੀਆਂ ਨੇ ਬਹੁਤ ਜ਼ਿਆਦਾ ਡਿਵੈਲਪਮੈਂਟ ਲਿਆਂਦਾ। ਸੋ ਇਹ ਸਾਰਾ ਮਾਡਲ ਹੀ ਪੰਜਾਬ ਦਾ ਜਿਹੜਾ ਹੈਗਾ ਵੀ ਕਲੈਪਸ ਹੋ ਗਿਆ, ਤੁਸੀਂ ਇਹੀ ਕਹਿ ਰਹੇ ਹਾਂ? ਦ ਹੋਲ ਮਾਡਲ ਇਜ਼ ਫੇਲਿੰਗ? ਨਹੀਂ, ਮੈਂ ਮਾਡਲ ਕਲੈਪਸ ਹੋਇਆ ਨਹੀਂ ਕਹਿੰਦਾ। ਸਾਡੀ ਉਹਦੇ ਤੇ ਕਲਚਰਲ ਜਿਹੜੇ ਬਹੁਤ ਡੈਮੇਜ ਹੋ ਰਿਹਾ, ਮੈਂ ਇਹ ਨਹੀਂ ਕਹਿ ਰਿਹਾ। ਮੈਂ ਇਹ ਕਹਿ ਰਿਹਾ ਸਾਡੀ ਧਰਤੀ ਦੀ ਕਮਾਂਡ ਸਾਡੇ ਆਪਣੇ ਹੱਥਾਂ ਵਿੱਚ ਨਹੀਂ ਸੀ, ਸਾਡੇ ਕੋਲ ਕਿਸੇ ਤਰ੍ਹਾਂ ਦੀ ਡਿਸੀਜਨ ਮੇਕਿੰਗ ਨਹੀਂ ਸੀ। ਇੰਡੀਆ ਦਾ ਜਿਹੜਾ ਸਿਸਟਮ ਹੈ, ਪੋਲੀਟੀਕਲ ਸਿਸਟਮ, ਇੰਡੀਆ ਸਟਰੋਂਗ ਸੈਂਟਰ ਵਾਲਾ ਮੁਲਕ ਆ, ਉਹਦੇ 'ਚ ਜਿਹੜੇ ਪ੍ਰੋਵਿੰਸਿਸ ਆ ਉਹਨਾਂ ਕੋਲ ਆਪਣੀ ਕਿਸਮਤ ਦਾ ਫੈਸਲਾ ਕਰਨ ਜੋਗੀ ਤਾਕਤ ਹੈ ਨਹੀਂ। ਜੀ ਜੀ। ਪੰਜਾਬ ਜਿਹੜਾ ਉਹ ਕੋਲੋਨਾਈਜ਼ਡ ਆ, ਪੰਜਾਬ ਨੂੰ ਇੰਡੀਆ ਨੇ 47 ਤੋਂ ਬਾਅਦ ਕੋਲੋਨਾਈਜ਼ ਕੀਤਾ। ਸੋ ਕੋਲੋਨਾਈਜ਼ੇਸ਼ਨ ਦੇ ਕਰਕੇ ਜਿਹੜੀ ਸਾਡੀ ਨਿੱਤ ਦਿਹਾੜੇ ਸਾਡੀ ਧਰਤੀ ਜਿਹੜੀ ਹੈ ਉਹਦੀ ਐਕਸਪਲੋਇਟੇਸ਼ਨ ਹੋ ਰਹੀ ਹੈ, ਠੀਕ ਹੈ, ਉਹਦੇ ਕਰਕੇ ਤਬਾਹ ਹੋਇਆ ਜੀ। ਇਹ ਮਤਲਬ ਕੋਈ ਕੋਈ ਸਾਡੇ 'ਤੇ ਕੋਈ ਜ਼ਿੰਮੇਵਾਰੀ ਨਹੀਂ ਆਉਂਦੀ। ਤੁਸੀਂ ਧਰਮਸਾਲਾ ਦਾ ਨਾਂ ਲਿਆ, ਘਰ ਘਰ ਅੰਦਰ ਧਰਮਸਾਲ, ਤੁਸੀਂ ਮੈਨੂੰ ਦੱਸੋ ਪੰਜਾਬ ਦੇ ਜਿਹੜੇ ਪੰਜਾਬ 'ਚ ਰਹਿਣ ਵਾਲੇ ਸਿੱਖ ਹੈ ਉਹਨਾਂ ਨੇ ਆਪਣੇ ਬੱਚੇ ਗੁਰਦੁਆਰਿਆਂ 'ਚ ਧਰਮਸਾਲਾਂ 'ਚ ਚੱਲਦੇ ਸਕੂਲਾਂ 'ਚ ਭੇਜਣੇ ਆ, ਜਾਂ ਜਿਹੜੇ ਸਰਕਾਰ ਦੇ ਮਾਨਤਾ ਪ੍ਰਾਪਤ ਸਕੂਲ ਆ ਉਹਨਾਂ 'ਚ ਭੇਜਣੇ ਆ, ਸਰਕਾਰ ਦੇ ਮਾਨਤਾ ਪ੍ਰਾਪਤ ਪ੍ਰਾਈਵੇਟ ਜਾਂ ਸਰਕਾਰੀ ਸਕੂਲਾਂ 'ਚ ਭੇਜਣੇ ਆ ਨਾ? ਜੀ ਜੀ। ਉੱਥੇ ਸਿਲੇਬਸ ਨਿਸ਼ਚਿਤ ਕਰਨ ਦੀ ਸਿੱਖਾਂ ਕੋਲ ਕੋਈ ਤਾਕਤ ਹੈਗੀ ਹੈ? ਉਹ ਐਜੂਕੇਸ਼ਨ ਸਿਸਟਮ ਆ ਜਿਹੜਾ ਉਹ ਸਾਡੀ ਕੋਈ ਸੇ ਹੈਗੀ ਹੈ? ਸਿਲੇਬਸ ਦਾ ਚੌਕਟਾ ਉਹਨਾਂ ਨੇ ਬਣਾਇਆ, ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਹਿਸਾਬ ਨਾਲ ਪੜ੍ਹਾਉਣ ਲਈ ਮਜਬੂਰ ਹਾਂ। ਘਰ ਘਰ ਅੰਦਰ ਧਰਮਸਾਲ ਦਾ ਕੋਈ ਮਤਲਬ ਰਹਿ ਹੀ ਨਹੀਂ ਗਿਆ। ਜੇ ਸਿੱਖਾਂ ਦਾ ਆਪਣਾ ਮੁਲਕ ਹੁੰਦਾ,
ਫਿਰ ਅਸੀਂ ਸਕੂਲ ਨਾ ਬਣਾਉਂਦੇ, ਫਿਰ ਸਾਡੀ ਕੌਮ ਅਨਪੜ੍ਹ ਰਹਿੰਦੀ, ਫਿਰ ਇਹ ਗੱਲ ਕਹੀ ਜਾ ਸਕਦੀ ਸੀ। ਚਲੋ ਜੀ, ਆਪਾਂ ਅਗਲੇ ਪ੍ਰੋਗਰਾਮ ਦੇ ਵਿੱਚ ਤਾਂ ਸਿੱਧਾ ਇਹੀ ਆਪਾਂ ਵਿਚਾਰ ਕਰੂੰਗੇ, ਪਰ ਹਜੇ ਕਾਫੀ ਹੋਰ ਭੇਦ ਵੀ ਖੁੱਲ੍ਹਣੇ। ਆਪਾਂ ਬ੍ਰੇਕ ਵੱਲ ਜਾਣਾ ਅਤੇ ਬ੍ਰੇਕ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਸ ਗੱਲ ਨੂੰ ਸਾਡੀਆਂ ਸੰਸਥਾਵਾਂ, ਕਿਉਂਕਿ ਆਪਾਂ ਨੂੰ ਅੰਦਰ ਵੀ ਦੇਖਣਾ ਪਊਗਾ, ਠੀਕ ਆ, ਬਾਹਰਲੀਆਂ ਤਾਕਤਾਂ ਜਾਂ ਬਾਹਰਲੀਆਂ ਸ਼ਕਤੀਆਂ ਵੀ ਸਾਡੇ 'ਤੇ ਹਾਵੀ ਆ, ਪਰ ਆਪਾਂ ਨੂੰ ਆਪਣੇ ਅੰਦਰ ਸਵੇ ਪ੍ਰਚੋਲ ਵੀ ਕਰਨ ਦੀ ਲੋੜ ਆ ਵੀ ਅਸੀਂ ਕਿਤੇ ਨਾ ਕਿਤੇ ਵੀ ਕੋਈ ਜ਼ਿੰਮੇਵਾਰ ਹੋਵਾਂਗੇ। ਅਸੀਂ ਬ੍ਰੇਕ ਤੋਂ ਬਾਅਦ ਇਹ ਸਵਾਲ ਪ੍ਰਭ ਸ਼ਰਨਦੀਪ ਸਿੰਘ ਜੀ, ਜੋ ਕਿ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ PhD ਕਰ ਰਹੇ ਆ, ਡਾਕਟਰ ਡੀ ਫਿਲ, ਇਹਨਾਂ ਨਾਲ ਕਰੂੰਗੇ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇੱਕ ਵਾਰ ਫਿਰ ਆਪ ਜੀ ਦਾ ਸਵਾਗਤ ਹੈ ਸਿੱਖ ਥਿੰਕ ਟੈਂਕ ਸ਼ੋਅ 'ਤੇ। ਅੱਜ ਇੱਕ ਵਿਸ਼ੇਸ਼ ਪ੍ਰੋਗਰਾਮ, ਜੋ ਕਿ ਮੇਰੇ ਨਾਲ ਪ੍ਰਭ ਸ਼ਰਨਦੀਪ ਸਿੰਘ ਜੀ ਆਕਸਫੋਰਡ ਯੂਨੀਵਰਸਿਟੀ ਤੋਂ ਸਾਡੇ ਨਾਲ ਹਾਜ਼ਰ ਨੇ। ਸੋ ਆਪਾਂ ਬ੍ਰੇਕ ਤੋਂ ਪਹਿਲਾਂ ਜੋ ਸਾਡੀ ਹਿਸਟੋਰੀਕਲ ਪੱਖ ਆਪਾਂ ਥੋੜ੍ਹਾ ਜਿਹਾ ਲਿਆ ਸੀਗਾ, ਅਤੇ ਉਹਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਜਿਸ ਪੁਆਇੰਟ 'ਤੇ ਆਈ ਸੀ, ਜੋ ਪ੍ਰਭ ਸ਼ਰਨਦੀਪ ਸਿੰਘ ਜੀ ਨੇ ਗੱਲ ਕਹੀ ਵੀ ਜਦੋਂ ਜੋ ਪੰਜਾਬ ਦੀ ਪੋਸਟ ਪਾਰਟੀਸ਼ਨ ਦੀ ਗੱਲ ਕਰ ਸਕਦੇ ਹਾਂ, ਦੂਰਦਸ਼ਾ ਜਾਂ ਸਾਡਾ ਜਿਹੜਾ ਬੇਸ ਸੀ, ਕਈ ਪੱਖਾਂ ਤੋਂ ਇਹ ਇਹਨੂੰ ਚੁਣੌਤੀ ਪੈ ਰਹੀ ਆ, ਇਕਨੋਮਿਕਲੀ ਵੀ ਆਪਾਂ ਕਹਿ ਸਕਦੇ, ਕਲਚਰਲੀ ਬਹੁਤ ਡੈਮੇਜ ਹੋਇਆ, ਕਿਉਂਕਿ ਸਿੱਖਾਂ ਦਾ ਜਿਹੜਾ ਪਾਵਰ ਬੇਸ ਸੀ ਪਿੰਡਾਂ ਦੇ ਵਿੱਚ ਸੀ, ਔਰ ਪਿੰਡਾਂ ਦੇ ਵਿੱਚ ਵੀ ਕਲਚਰਲ ਡਿਵੈਲਪਮੈਂਟ ਉਹ ਇੰਨੀ ਨਹੀਂ ਹੋ ਸਕੀ, ਐਜੂਕੇਸ਼ਨਲ ਪੱਖ ਵੀ, ਔਰ ਸਾਰੀ ਪਾਵਰ ਸ਼ਹਿਰਾਂ ਦੇ ਵਿੱਚ ਆ ਜਿੱਥੇ ਸਿੱਖਾਂ ਦੀ ਵਸੋਂ ਘੱਟ ਆ। ਸੋ ਇੰਝ ਲੱਗਦਾ ਵੀ ਚਾਰ ਚੁਫੇਰੀ ਸਾਡੇ 'ਤੇ ਹਮਲੇ ਇੰਟਰਨਲੀ ਤਾਂ ਐਕਸਟਰਨਲੀ ਵੀ ਹੋ ਰਹੇ ਆ, ਅਤੇ ਆਪਾਂ ਜੇ ਆਪਣੀ ਇੰਟਰਨਲ ਗੱਲ ਕਰੀਏ, ਸਾਡੀਆਂ ਪੰਥਕ ਸੰਸਥਾਵਾਂ ਇੱਕ ਸਮੇਂ ਆਪਾਂ ਕਹਿ ਸਕਦੇ ਵੀ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਸੀ ਜਾਂ ਚੀਫ ਖਾਲਸਾ ਦੀਵਾਨ ਜਾਂ ਹੋਰ ਵੀ ਸਾਡੀਆਂ ਜਿਹੜੀਆਂ ਸਿਰਮੋਰ, ਉਹ ਬੜੀਆਂ ਪਾਵਰਫੁਲ ਸਿੰਘ ਸਭਾ ਦੀ ਗੱਲ ਕਰਦੇ ਤਾਂ ਕਿੰਨੀਆਂ ਸਿੰਘ ਸਭਾ ਲਹਿਰਾਂ ਦੁਨੀਆਂ ਦੇ ਵਿੱਚ ਫੈਲ ਗਈਆਂ ਸੀਗੀਆਂ ਥੋੜ੍ਹੀ ਟਾਈਮ 'ਤੇ, ਇੱਕ ਰੈਵੋਲਿਊਸ਼ਨਰੀ ਮੂਵਮੈਂਟਾਂ ਸੀਗੀਆਂ ਇਹਨਾਂ ਨੂੰ, ਲਹਿਰਾਂ ਤਾਂ ਕਿਹਾ ਜਾਂਦਾ ਸੀ। ਪਰ ਅੱਜ ਸਾਡੀਆਂ ਜਿਹੜੀਆਂ ਸੰਸਥਾਵਾਂ ਸ਼ਾਇਦ ਉਹ ਹੋਰ ਹੀ ਕਿਤੇ ਨਾ ਕਿਤੇ ਕਾਫੀ ਕਮਜ਼ੋਰ ਹੋ ਗਈਆਂ, ਕੀ ਇਹਦੇ ਬਾਰੇ ਤੁਸੀਂ ਕਹੋਗੇ? ਦੇਖੋ, ਜਿਹੜਾ ਕਲਚਰਲ ਡਿਕਲਾਈਨ ਆ, ਕਿਸੇ ਕਮਿਊਨਿਟੀ ਦਾ ਅੰਦਰਲਾ ਡਿਕਲਾਈਨ ਆ, ਉਹ ਜਿਹੜੀਆਂ ਉਹ ਕਮਿਊਨਿਟੀ ਦੇ ਬਾਹਰਲੇ ਸਰਕਮਸਟਾਂਸਿਸ ਆ ਜੀ, ਉਹਨੂੰ ਉਹਦੇ ਤੋਂ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ। ਅਸੀਂ ਪੰਜਾਬ ਦੀ ਧਰਤੀ 'ਤੇ ਰਹਿ ਰਹੇ ਹਾਂ, ਜਿਹੜਾ ਕਿ ਇੰਡੀਅਨ ਡੈਮੋਕ੍ਰੇਸੀ ਦਾ ਇੱਕ ਛੋਟਾ ਜਿਹਾ ਹਿੱਸਾ। ਇੰਡੀਅਨ ਡੈਮੋਕ੍ਰੇਸੀ ਜਿਹੜੀ ਹੈ ਉਹਦੇ 'ਚ ਮਜੋਰਿਟੀ ਦਾ ਰੂਲ ਆ, 545 ਦਾ ਹਾਊਸ ਆ ਸੈਂਟਰ ਦੇ ਵਿੱਚ, ਪੰਜਾਬ ਦੇ 13 MP ਆ, ਅੱਜ ਤੱਕ 9 ਤੋਂ ਵੱਧ ਸਿੱਖ ਜਿਤਾ ਨਹੀਂ ਸਕੇ, 89 'ਚ 9 ਜਿੱਤੇ ਸੀ, ਪਰ ਮੰਨ ਲਓ 13 MP ਸਿੱਖਾਂ ਦੇ ਚਲੇ ਜਾਣ, 545 ਦੇ ਹਾਊਸ 'ਚ 13 ਦੀ ਕੋਈ ਸੇ ਨਹੀਂ। ਅਸੀਂ ਜਿੱਥੇ ਰਹਿੰਦੇ ਹਾਂ ਉੱਥੇ ਲਾਅ ਮੇਕਿੰਗ ਦੇ ਪ੍ਰੋਸੈਸ 'ਚ, ਡਿਸੀਜਨ ਮੇਕਿੰਗ 'ਚ ਸਾਡੀ ਐਬਸੋਲਿਊਟਲੀ ਕੋਈ ਸੇ ਨਹੀਂ। 1999 ਤੋਂ ਪਹਿਲਾਂ ਅਤੇ ਬਾਅਦ ਦੇ ਵਿੱਚ, ਖਾਸ ਤੌਰ 'ਤੇ ਬਾਅਦ 'ਚ, ਜਦੋਂ ਇਹ ਸੰਭਾਵਨਾ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਾਲੀ ਜਿਹੜੀ ਸਿੱਖ ਪਾਰਟੀ ਹੈ, ਜੇ ਚੋਣਾਂ ਹੁੰਦੀਆਂ ਤਾਂ ਉਹਨੇ ਪੰਜਾਬ 'ਚ ਸੱਤਾ 'ਚ ਆਉਣਾ ਸੀ, ਜਿੰਨਾ ਚਿਰ ਉਹ ਪਾਰਟੀ ਇਸ ਪੋਜੀਸ਼ਨ 'ਚ ਸੀ ਉਨਾ ਚਿਰ ਵਾਰ ਵਾਰ ਆਰਡੀਨੈਂਸ ਜਾਰੀ ਹੋ ਕੇ, ਕੌਂਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟਸ ਕਰਕੇ ਪੰਜਾਬ 'ਚ ਜਿਹੜਾ ਪ੍ਰੈਜ਼ੀਡੈਂਸ਼ੀਅਲ ਰੂਲ ਆ ਉਹ ਐਕਸਟੈਂਡ ਕਰੀ ਗਏ। ਹੁਣ ਜੇ ਹਿੰਦੁਸਤਾਨ ਦੇ ਕਿਸੇ ਵੀ ਸੂਬੇ 'ਚ ਸਰਕਾਰ ਤੋੜੀ ਜਾਂਦੀ ਹੈ, ਪ੍ਰੈਜ਼ੀਡੈਂਟ ਰੂਲ ਲਾਗੂ ਹੁੰਦਾ, 6 ਮਹੀਨਿਆਂ ਦੇ ਅੰਦਰ ਅੰਦਰ ਇਲੈਕਸ਼ਨ ਕਰਾਉਣੀ ਜ਼ਰੂਰੀ ਹੈ। ਪੰਜਾਬ 'ਚ ਜਿਹੜੀ ਲਿਮਿਟ ਹੈ ਇਹ ਆ 5 ਸਾਲ। ਸੋ ਪੰਜਾਬ 'ਚ ਜਿਹੜੀ ਡਿਨਾਇਲ ਆ ਡੈਮੋਕ੍ਰੇਸੀ ਦੀ, ਬੇਅੰਤ ਸਿੰਘ ਦਾ ਤਾਂ ਇਸੇ ਬੇਸਿਸ 'ਤੇ ਕਾਫੀ, ਬੇਅੰਤ ਸਿੰਘ ਦਾ ਬਾਈਕਆਊਟ ਕਰਕੇ ਹੋਇਆ ਨਾ, ਸਿੱਖਾਂ ਨੇ ਬਾਈਕਆਊਟ ਕੀਤਾ, ਹਿੰਦੂਆਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ ਅਤੇ ਹਿੰਦੂਆਂ ਦੀਆਂ ਵੋਟਾਂ ਕਰਕੇ ਜਿਹੜੀ ਉਹ ਸਰਕਾਰ ਆ ਉਹ ਚੁਣੀ ਗਈ ਸੀ। ਪਰ ਜਿਹੜੀ ਮੈਂ ਗੱਲ ਕਰ ਰਿਹਾ ਉਹ ਇਹ ਆ ਕਿ ਤੁਸੀਂ ਅਮੈਰੀਕਾ, ਇੰਗਲੈਂਡ, ਇੰਡੀਆ, ਫਰਾਂਸ, ਜਰਮਨੀ, ਕਿਸੇ ਮੁਲਕ ਦੀ ਮਿਸਾਲ ਲੈ ਲਓ, ਕੋਈ ਮੁਲਕ ਇਸ ਤਰ੍ਹਾਂ ਦਾ ਨਹੀਂ
ਜਿੱਥੇ ਇਲੈਕਸ਼ਨ ਕੰਪੇਨ ਜਾਂ ਜਿਹੜੀ ਵੈਸੇ ਪੋਲੀਟੀਕਲ ਐਕਟੀਵਿਟੀ ਰੈਲੀਜ਼ ਵਗੈਰਾ ਕੋਈ ਪਾਰਟੀ ਇਹਦੇ ਤੋਂ ਬਗੈਰ ਜਿਹੜਾ ਡੈਮੋਕ੍ਰੈਟਿਕ ਪ੍ਰੋਸੈਸ ਆ ਉਹਦਾ ਹਿੱਸਾ ਬਣ ਸਕੇ। ਪੰਜਾਬ ਦੇ ਵਿੱਚ ਜਿਹੜੀ ਧਿਰ ਅਕਾਲੀ ਦਲ ਦੀ ਜਿਹੜੀ ਧਿਰ ਜਾਂ ਜੁਝਾਰੂ ਸਿੱਖਾਂ ਦੀ ਜਿਹੜੀ ਧਿਰ ਸਿੱਖ ਮਫਾਦ ਲਈ ਨੂੰ ਸਮਰਪਿਤ ਸੀ ਅਤੇ ਉਹਦੇ ਲਈ ਸੰਘਰਸ਼ ਕਰ ਰਹੀ ਸੀ, ਉਹਨਾਂ ਨੂੰ ਪੋਲੀਟੀਕਲ ਐਕਟੀਵਿਟੀ ਕਰਨ ਦੀ ਆਜ਼ਾਦੀ ਨਹੀਂ। ਮਾਨ ਸਾਹਿਬ 'ਤੇ 100 ਤੋਂ ਉੱਤੇ ਮੁਕੱਦਮੇ ਦਰਜ ਹੋਏ ਆ, ਉਹ ਕਿੰਨੀ ਵਾਰੀ ਜੇਲ੍ਹ ਗਏ ਆ, ਸਾਰਾ ਟਾਈਮ ਪੀਰੀਅਡ ਗਿਣੋ ਕਿੰਨੇ ਸਾਲ ਬਣਦੇ ਆ। ਮੇਰੇ ਅੰਦਾਜ਼ੇ ਮੁਤਾਬਕ ਸਾਰਾ ਟਾਈਮ ਪੀਰੀਅਡ 10 ਸਾਲ ਦੇ ਨੇੜੇ ਬਣ ਜੂਗਾ। ਉਸ ਤੋਂ ਪਹਿਲਾਂ ਜਦੋਂ ਤੱਕ ਅਕਾਲੀ ਦਲ 'ਚ ਕੋਈ ਨਾ ਕੋਈ ਇੰਟੈਗ੍ਰਿਟੀ ਬਚੀ ਸੀ, ਮੇਰੀ ਜਾਣਕਾਰੀ ਮੁਤਾਬਕ 14 ਸਾਲ ਪ੍ਰਕਾਸ਼ ਸਿੰਘ ਬਾਦਲ ਨੇ ਜੇਲ੍ਹ ਦੇ ਵਿੱਚ ਕੱਟੇ ਆ। 1997 ਤੋਂ ਪਹਿਲਾਂ ਇੱਕ ਵੀ ਅਕਾਲੀ ਸਰਕਾਰ ਨੇ 5 ਸਾਲ ਪੂਰੇ ਨਹੀਂ ਕੀਤੇ, ਕਿਉਂਕਿ ਬਿਨਾਂ ਵਜ੍ਹਾ ਨਿੱਕੇ ਮੋਟੇ ਬਹਾਨਿਆਂ ਨਾਲ ਸੈਂਟਰ ਵੱਲੋਂ ਸਰਕਾਰਾਂ ਤੋੜੀਆਂ ਗਈਆਂ। 1997 ਦੇ ਵਿੱਚ ਅਕਾਲੀ ਦਲ ਬਾਦਲ ਕੇਂਦਰ ਨਾਲ ਜਾਂ RSS ਨਾਲ ਕੋਈ ਵੱਡੇ ਸਮਝੌਤੇ ਕਰਕੇ ਆਇਆ ਜਿਹਦੇ ਕਰਕੇ ਉਹਨਾਂ ਦੀਆਂ ਸਰਕਾਰਾਂ ਨੂੰ ਜਿਹੜਾ ਆਪਣਾ ਟਾਈਮ ਆ ਉਹ ਪੂਰਾ ਕਰਨ ਦਾ ਮੌਕਾ ਮਿਲਿਆ। 1997 ਤੋਂ ਲੈ ਕੇ ਹੁਣ ਤੱਕ ਪਿਛਲੀ ਸਰਕਾਰ ਤੱਕ ਜਿਹੜੇ 15 ਸਾਲ ਅਕਾਲੀ ਦਲ ਨੇ ਰਾਜ ਕੀਤਾ, ਉਹਨਾਂ 15 ਸਾਲਾਂ 'ਚ RSS ਦੀ ਐਕਟੀਵਿਟੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਧੀ ਹੈ। ਸੋ ਉਹ ਜਿਹੜੀ RSS ਨੂੰ ਸਿੱਖਾਂ 'ਚ ਘੁਸਪੈਠ ਕਰਨ ਦੀ ਖੁੱਲ੍ਹੀ ਛੁੱਟੀ ਮਿਲੀ ਹੈ, ਉਹਦੇ ਰਿਵਾਰਡ ਵਜੋਂ ਹੀ ਅਕਾਲੀ ਦਲ ਦੇ ਇੱਕ ਧੜੇ ਨੂੰ ਪੰਜਾਬ 'ਚ ਰਾਜ ਕਰਨ ਦਾ ਹੱਕ ਮਿਲਿਆ। ਜਿਹੜੇ ਬਾਕੀ ਧੜੇ ਆ ਉਹ ਕੋਈ ਮਾਨ ਹੋਵੇ ਜਾਂ ਭਾਈ ਦਲਜੀਤ ਸਿੰਘ ਹੋਵੇ, ਉਹਨਾਂ ਕੋਲ ਪੋਲੀਟੀਕਲ ਪ੍ਰੋਸੈਸ 'ਚ ਸ਼ਾਮਲ ਹੋਣ ਦੀ ਆਜ਼ਾਦੀ ਨਹੀਂ। ਉਹ ਲੋਕਾਂ 'ਚ ਜਾ ਕੇ ਰੈਲੀਆਂ ਕਰਨ ਲਈ, ਲੋਕਾਂ ਨੂੰ ਆਪਣੀ ਪਾਰਟੀ ਨਾਲ ਜੋੜਨ ਲਈ ਉਵੇਂ ਆਜ਼ਾਦ ਨਹੀਂ ਜਿਵੇਂ ਕਾਂਗਰਸ ਜਾਂ ਬਾਦਲ ਦਲ ਦੇ ਆਗੂ ਆਜ਼ਾਦ। ਚਲੋ ਮੈਂ ਦੋ ਪੱਖੋਂ ਇਹਦੇ ਤੁਹਾਡੇ ਨਾਲ ਥੋੜ੍ਹੀ ਹੋਰ ਡੂੰਘੀ ਆਇਤ ਜਾਣਾ ਚਾਹੁੰਦਾ। ਇੱਕ ਤਾਂ ਇਹ ਹੈ ਵੀ ਸਾਡੇ ਲੀਡਰਾਂ ਦਾ ਜਾਂ ਜਿਹੜੇ ਸਹੀ ਲੀਡਰ ਆ ਉਹਨਾਂ ਦਾ ਕਰੈਕਟਰ ਕਿੱਥੇ ਚਲ ਗਿਆ। ਜੇ ਆਪਾਂ ਮਹਾਰਾਜ ਰਣਜੀਤ ਸਿੰਘ ਦੀ ਗੱਲ ਕਰੀਏ, ਉਹ ਬਾਦਸ਼ਾਹ ਸੀ ਇੱਕ ਪੰਜਾਬ ਦਾ, ਪਰ ਉਹ ਵੀ ਅਕਾਲ ਤਖ਼ਤ 'ਤੇ ਝੁਕਦਾ ਸੀ, ਉਹਨਾਂ ਨੂੰ ਵੀ ਸਜ਼ਾ ਮਿਲੀ ਸੀ। ਪਰ ਅੱਜ ਕੱਲ੍ਹ ਤਾਂ ਸ਼ਾਇਦ ਪੋਲੀਟੀਕਲ ਲੀਡਰ ਆਪਣੇ ਆਪ ਨੂੰ ਅਕਾਲ ਤਖ਼ਤ ਤੋਂ ਵੀ ਉੱਪਰ ਸਮਝਦੇ ਆ। ਇੱਕ ਇਹ ਸਾਡੀ ਇੰਸਟੀਟਿਊਸ਼ਨ ਇੰਨੀ ਵੀਕ ਕਿਵੇਂ ਹੋ ਗਈ, ਇੰਨੀ ਵੀਕ ਵੀ ਜਿਹੜੀ ਕਿ ਜਿਸ ਇੰਸਟੀਟਿਊਸ਼ਨ ਦੇ ਮਹਾਰਾਜ ਰਣਜੀਤ ਸਿੰਘ ਵੀ ਝੁਕਦੇ ਸੀਗੇ। ਅਤੇ ਇਹੀ ਬਿਮਾਰੀ ਹੈਗੀ ਆ ਕਿ ਪੋਲੀਟੀਕਲ ਇੰਟਰਸਟ ਟਰੰਪ ਪੰਥਕ ਇੰਟਰਸਟ, ਇਹੀ ਗੱਲ ਆ। ਨਹੀਂ ਜੀ, 1849 ਤੋਂ ਲੈ ਕੇ ਅੱਜ ਤੱਕ 150 ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ, 200 ਸਾਲ ਦੇ ਨੇੜੇ ਹੋ ਚੱਲੇ। ਸਿੱਖ ਜਿਹੜੇ ਆ ਉਹ ਕੋਲੋਨਾਈਜ਼ਡ ਆ। ਇੰਨਾ ਲੰਮਾ ਸਮਾਂ 100-150 ਸਾਲ ਸਿੱਖਾਂ ਦੇ ਗੁਰੂ ਦੇ ਪੀਰੀਅਡ ਤੋਂ ਵੀ ਬਾਅਦ 'ਚ ਵੀ ਮੁਗਲ ਸਾਮਰਾਜ ਦੇ ਥੱਲੇ ਵੀ ਕਿੰਨਾ ਕੁਛ, ਪਰ ਫਿਰ ਵੀ ਸਿੱਖਾਂ ਦੀ ਆਪਣੀ ਆਜ਼ਾਦ ਸੋਚ ਉਦੋਂ ਵੀ ਕਹਿ ਮੈਂ ਉਹਦੇ ਵੱਲ ਆਉਣਾ। 150 ਸਾਲ ਦੀ ਕੋਲੋਨਾਈਜੇਸ਼ਨ ਤੋਂ ਬਾਅਦ ਜਿਹੜੀਆਂ ਹੋਰ ਕੌਮਾਂ ਇੰਨਾ ਲੰਮਾ ਸਮਾਂ ਕੋਲੋਨਾਈਜ਼ਡ ਰਹੀਆਂ, ਸਿੱਖਾਂ ਦੀ ਹਾਲਤ ਫਿਰ ਵੀ ਚੰਗੀ ਹੈ। ਸਿੱਖਾਂ ਨੇ ਫਿਰ ਵੀ ਜਿਹੜੀ ਚੰਗੀ ਰਿਜ਼ੀਲੀਅੰਸ ਆ ਉਹ ਸਿੱਖਾਂ ਨੇ ਵਿਖਾਈ ਹੈ। ਪਰ ਜਿਹੜੇ ਮਸਲੇ ਹੈਗੇ ਆ ਉਹਨਾਂ ਮਸਲਿਆਂ ਤੋਂ ਨਾ ਤਾਂ ਸਾਨੂੰ ਅੱਖਾਂ ਮੀਟਣੀਆਂ ਚਾਹੀਦੀਆਂ, ਨਾ ਸਾਨੂੰ ਉਹਨਾਂ ਨੂੰ ਨਿਗੂਣੇ ਬਣਾ ਕੇ ਪੇਸ਼ ਕਰਨਾ ਚਾਹੀਦਾ। ਸੋ ਜਿਹੜੇ ਮਸਲੇ ਹੈਗੇ ਆ ਉਹਨਾਂ ਮਸਲਿਆਂ ਬਾਰੇ ਇਹ ਹੈ ਵੀ ਜਦੋਂ ਤੁਹਾਡੀ ਕੌਮ ਨੂੰ ਇੱਕਜੁੱਟ ਰੱਖਣ ਲਈ ਅਤੇ ਤੁਹਾਡਾ ਜਿਹੜਾ ਵੈਲਿਊ ਸਿਸਟਮ ਹੈ ਉਹ ਇੰਟੈਕਟ ਰੱਖਣ ਲਈ ਜਿਹੜੇ ਕੌਮ ਦੇ ਅੰਦਰ ਪ੍ਰੋਸੈਸ ਚੱਲਦੇ ਆ ਅਤੇ ਬਾਹਰ ਚੱਲਦੇ ਆ ਉਹਨਾਂ ਨੂੰ ਲਗਾਤਾਰ ਐਡਰੈਸ ਕਰਨ ਦੀ ਲੋੜ ਆ। ਉਹਨਾਂ ਨੂੰ ਐਡਰੈਸ ਕਰਨ ਲਈ ਉਸ ਪਰਟੀਕੁਲਰ ਏਜ ਦੇ ਲਈ ਅਪਰੋਪਰੀਏਟ ਸਕੋਲਰਸ਼ਿਪ ਪੈਦਾ ਕਰਨ ਦੀ ਲੋੜ ਆ। ਹੁਣ ਜਿਹੜੀ ਪੰਜਾਬ ਦੇ ਵਿੱਚ ਸਕੋਲਰਸ਼ਿਪ ਪੈਦਾ ਹੋਈ ਆ, ਜਿਹੜਾ ਸਿੱਖ ਸਟੱਡੀਜ਼ ਦੀਆਂ ਕਿਤਾਬਾਂ ਲਿਖੀਆਂ ਜਾ ਰਹੀਆਂ ਉਹ ਤਾਂ ਲਿਖੀਆਂ ਜਾ ਰਹੀਆਂ 100 ਸਾਲ ਪੁਰਾਣੇ ਈਡੀਅਮ ਦੇ ਵਿੱਚ। ਯੂਨੀਵਰਸਿਟੀਆਂ ਚੱਲ ਰਹੀਆਂ, ਪਰ ਯੂਨੀਵਰਸਿਟੀਆਂ ਦੇ ਵਿੱਚ ਇੱਕਾ ਦੁੱਕਾ ਨਾਵਾਂ ਤੁਸੀਂ ਡਾਕਟਰ ਗੁਰਭਗਤ ਸਿੰਘ ਦਾ ਨਾਂ ਲੈ ਦਿਓਗੇ, ਮਹਿਬੂਬ ਸਾਹਿਬ ਦਾ ਨਾਂ ਲੈ ਦਿਓਗੇ, ਹੋਰ ਕਿਹਦਾ ਨਾਂ ਲਓਗੇ ਜਿਨ੍ਹਾਂ ਨੇ ਜਿਹੜੇ ਕਨਵੈਨਸ਼ਨਲ ਈਡੀਅਮਸ ਆ ਸਿੱਖੀ ਬਾਰੇ ਗੱਲ ਕਰਨ ਦੇ ਉਹਨੂੰ ਚੁਣੌਤੀ ਦਿੱਤੀ। ਬਾਹਰ ਆ ਜਿਹੜੇ ਸਿੱਖ ਆ ਉਹਨਾਂ 'ਚੋਂ ਕੁਛ ਨੇ ਚੰਗੀ ਥਿਓਰੈਟੀਕਲ ਗਰਾਊਂਡਿੰਗ ਬਣਾਈ ਹੈ, ਪਰ ਉਹਨਾਂ ਦਾ ਸਿੱਖ ਸੋਰਸ ਨਾਲ, ਪੰਜਾਬੀ ਲੈਂਗੁਏਜ ਨਾਲ, ਗੁਰਬਾਣੀ ਦੀ ਲੈਂਗੁਏਜ ਨਾਲ ਉਹਨਾਂ ਨੇੜਲਾ ਨਾਤਾ ਹੈ ਨਹੀਂ।
ਸੋ ਜਿਹੜੇ ਸਕਾਲਰਸ਼ਿਪ ਦਾ ਵੈਕਿਊਮ ਆ ਨਾ, ਪਰ ਜਿਹੜੀਆਂ ਸਾਡੀਆਂ ਜਿਹੜੀ ਸਕਾਲਰਸ਼ਿਪ ਦਾ ਵੈਕਿਊਮ ਆ ਨਾ, ਹਾਂਜੀ, ਤੇ ਏਜੰਸੀ ਦੀ ਅਣਹੋਂਦ ਆ ਜੀ ਜੀ। ਏਜੰਸੀ ਉਹਨਾਂ ਕੋਲੇ ਆ ਜਿਹੜੇ ਤੁਹਾਨੂੰ ਹਿੰਦੂ ਤਵ ਦੇ ਵਿੱਚ ਗਲਤਾਨ ਕਰਨਾ ਚਾਹੁੰਦੇ ਆ। ਚਲੋ ਮੈਂ ਇਹਦੇ ਤਾਂ, ਕਿਉਂਕਿ ਜੇ ਆਪਾਂ ਸਕਾਲਰਸ਼ਿਪ ਦੀ ਗੱਲ ਕਰੀਏ ਤਾਂ ਸਾਨੂੰ ਬਰੋਡਲੀ ਸਪੀਕਿੰਗ ਤਿੰਨ ਬੇਸਿਸ ਤੋਂ ਸਾਨੂੰ ਮਿਲਦੀ ਆ। ਇੱਕ ਤਾਂ ਹੈਗੀ ਆ ਜੋ ਸਾਡੀ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਪਟਿਆਲਾ, ਹੋਰ ਵੀ ਜੋ ਸਾਡੀਆਂ ਯੂਨੀਵਰਸਿਟੀਜ਼ ਹੈਗੀਆਂ। ਦੂਜੀ ਸਾਡੀਆਂ ਜਿਹੜੀਆਂ ਸਿੱਖ ਮਿਸ਼ਨਰੀ ਕਾਲਜਿਸ, ਜਾਂ ਤੁਸੀਂ ਕਾਫੀ ਹੱਦ ਤੱਕ ਉਦੋਂ ਸ਼੍ਰੋਮਣੀ ਕਮੇਟੀ ਦਾ ਵੀ ਉਹਨਾਂ ਦੇ ਨਾਲ ਕਾਫੀ ਨਾਤਾ ਸੀ। ਤਾਂ ਤੀਜਾ ਹੈਗਾ ਸਾਡੇ ਜੋ ਡੇਰੇ ਹੈਗੇ ਆ, ਸੰਪਰਦਾਈਆਂ ਹੈਗੀਆਂ। ਪਰ ਅੱਜ ਸੰਪਰਦਾਈਆਂ ਵੀ ਹੈ, ਸਾਡੇ ਸਿੱਖ ਮਿਸ਼ਨਰੀ ਕਾਲਜ ਕੋਈ ਘਟੀਆਂ ਨਹੀਂ ਹੈਗੀਆਂ, ਤਾਂ ਯੂਨੀਵਰਸਿਟੀਆਂ ਸਾਡੀਆਂ ਵੱਧ ਗਈਆਂ। ਕਿ ਆਪਾਂ ਨੂੰ ਐਕਸਪਲੋਇਟ ਅਪ, ਕਿੱਥੇ ਸਾਨੂੰ ਪ੍ਰੋਬਲਮ ਕਿੱਥੇ ਪਈ ਆ, ਆਰ ਐੱਸ ਐੱਸ ਕਿੱਦਾਂ ਸਾਡੇ 'ਤੇ ਇੰਨਾ ਹਾਵੀ ਹੋ ਗਈ ਆ, ਕਿ ਸਾਡੇ 'ਚ ਇੰਨੀ ਕਮਜ਼ੋਰੀ ਵੀ ਅਸੀਂ ਆਪਣਾ ਪੱਖ ਨਹੀਂ ਪੇਸ਼ ਕਰ ਸਕਦੇ। ਸਭ ਤੋਂ ਪਹਿਲਾਂ ਇਨਫਿਲਟਰੇਸ਼ਨ ਸੰਪਰਦਾਈਆਂ 'ਚ ਹੋਈ ਆ, 18ਵੀਂ ਸਦੀ 'ਚ ਇਹ ਕੰਮ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ ਨਿਰਮਲਿਆਂ ਅਤੇ ਉਦਾਸੀਆਂ ਰਾਹੀਂ ਅਤੇ ਸਿੱਧਾ ਬ੍ਰਾਹਮਣਾਂ ਰਾਹੀਂ ਵੀ, ਬੇਦੀਆਂ ਰਾਹੀਂ, ਜਿਹੜਾ ਸੰਪਰਦਾਈ ਵਿਆਖਿਆ ਪ੍ਰਣਾਲੀਆਂ ਸੀ ਉਹਨਾਂ 'ਤੇ ਬ੍ਰਾਹਮਣਵਾਦ ਦਾ ਬਹੁਤ ਗਹਿਰਾ ਅਸਰ ਹੋਇਆ, ਜਿਹੜਾ ਕਿ ਅੱਜ ਤੱਕ ਬਰਕਰਾਰ ਆ। ਠੀਕ ਹੈ, ਉਹ ਬੜੀ ਸੀਰੀਅਸ ਚੁਣੌਤੀ ਹੈ ਉਹਨੂੰ। ਉਹ ਭਾਈ ਵੀਰ ਸਿੰਘ ਕੋਲ ਸੰਪਰਦਾਇਕ ਟ੍ਰੇਨਿੰਗ ਸੀ, ਉਹ ਜਿਹੜੀ ਗਿਆਨੀ ਸੰਪਰਦਾ ਟਕਸਾਲ ਉਹ ਰੱਖਦੇ ਸੀ, ਪਰ ਭਾਈ ਵੀਰ ਸਿੰਘ ਨੇ ਜਦੋਂ ਗੁਰਬਾਣੀ ਦੀ ਵਿਆਖਿਆ ਕੀਤੀ ਹੈ ਉਹਨਾਂ ਦੇ ਸੰਥਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬ੍ਰਾਹਮਣਵਾਦ ਦੇ ਉਹ ਪ੍ਰਭਾਵ ਨਹੀਂ ਦੱਸਦੇ ਜਿਹੜੇ ਤੁਹਾਨੂੰ ਅਮੀਰ ਭੰਡਾਰ ਵਾਲੇ ਟੀਕੇ 'ਚ ਦੱਸਦੇ ਆ ਜਾਂ ਹੋਰ ਟੀਕਿਆਂ ਦੇ ਵਿੱਚ ਦੱਸਦੇ ਆ। ਸੋ ਸੰਪਰਦਾਇਆਂ ਤੋਂ ਇਹ ਮਸਲਾ ਸ਼ੁਰੂ ਹੋਇਆ। ਸੋ ਸਿੱਖ ਮਿਸ਼ਨਰੀ ਕਾਲਜਾਂ 'ਤੇ, ਕਿਉਂਕਿ ਤੁਸੀਂ ਪਹਿਲਾਂ ਵੀ ਕਿਹਾ ਸੀ ਵੀ ਸ਼ਾਇਦ ਉਹ ਵੀ ਕੁਝ ਕਮਜ਼ੋਰ ਹੋ ਗਈਆਂ ਜਾਂ ਉਹਨਾਂ ਦੇ ਜਿਹੜੇ ਵਿਚਾਰ ਵੀ, ਜਿਹੜੇ ਸਿੱਖ ਮਿਸ਼ਨਰੀ ਕਾਲਜ ਆ ਨਾ ਉਹ ਜਿਵੇਂ ਫਿਲੋਸਫੀ ਵਾਲੇ ਕਹਿੰਦੇ ਨਾ ਮੈਟਾਫਿਜ਼ੀਕਲ ਕਲੋਜ਼ਰ, ਵੀ ਇੱਕ ਕਲੋਜ਼ਰ ਅਚੀਵ ਕਰ ਲਿਆ ਵੀ ਆਹ ਸਿਸਟਮ ਕੰਪਲੀਟ ਆ, ਪੈਰਾਡਾਈਮ ਹੀ ਉਹਨਾਂ ਨੇ ਸ਼ਿਫਟ ਕਰਤੀ। ਉਹਨਾਂ ਨੇ ਸਿੱਖੀ ਦੀ ਇੱਕ ਵਿਆਖਿਆ ਨੂੰ ਅੰਤਮ ਮਿਥ ਲਿਆ, ਜਿਹੜੀ ਵਿਆਖਿਆ ਕਿ ਸਟ੍ਰਿਕਟਲੀ ਮਾਡਰਨਿਸ ਸੀ, ਬਹੁਤ ਜ਼ਿਆਦਾ ਸਿੰਪਲੀਫਾਈਡ ਸੀ, ਅਤੇ ਤੁਸੀਂ ਕਹਿ ਸਕਦੇ ਮਾਰਕਸਵਾਦੀ ਸੋਚ ਦਾ ਵੀ ਪ੍ਰਭਾਵ ਇੱਥੇ ਸੀਗਾ। ਜੇ ਆਪਾਂ ਅਜਮੇਰ ਸਿੰਘ ਵਰਗੀਆਂ ਦੀਆਂ ਲੇਖਾਂ ਪੜ੍ਹੀਏ, ਅਜਮੇਰ ਸਿੰਘ ਦਾ ਸਿੰਘ ਸਭਾ ਜਾਂ ਮਿਸ਼ਨਰੀ ਕਾਲਜ ਨਾਲ ਕੋਈ ਸੰਬੰਧ ਨਹੀਂ, ਪਰ ਜਿਹੜਾ ਉਹਨਾਂ ਦੀ ਵਿਚਾਰਧਾਰਾ, ਨਕਸਲੀ ਬੈਕਗ੍ਰਾਊਂਡ ਦਾ ਬੰਦਾ ਅਜਮੇਰ ਸਿੰਘ ਨੇ, ਦੇਖੋ ਇੱਕ ਤਾਂ ਅਜਮੇਰ ਸਿੰਘ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਪਰ ਅਕੈਡਮਿਕ ਟ੍ਰੇਨਿੰਗ ਨਹੀਂ, ਅਜਮੇਰ ਸਿੰਘ ਨੇ ਇਨਲਾਈਟਨਮੈਂਟ ਨੂੰ ਕ੍ਰਿਟੀਕ ਕੀਤਾ। ਅਜਮੇਰ ਕਾਫੀ ਉਹਨਾਂ ਦੀ ਇਸ ਟਾਈਮ ਤੇ ਚਰਚਾ, ਉਹਨਾਂ ਦੀ ਜਿਹੜੀ ਅਨਾਲਿਸਿਸ ਕਾਫੀ ਮਿਸ਼ਨਰੀ ਕਾਲਜ ਵਾਲੇ ਵੀ ਕਾਫੀ ਚਰਚਾ ਉਹਨੂੰ ਚਰਚਾ ਜਾ ਰਹੇ ਆ, ਚਰਚਾ ਹੋਣੀ ਇੱਕ ਵੱਖਰੀ ਗੱਲ ਆ, ਪਰ ਅਜਮੇਰ ਸਿੰਘ ਨੇ ਪੋਜੀਸ਼ਨ ਲਈ ਮਾਡਰਨਿਸਟ ਇਨਲਾਈਟਨਮੈਂਟ ਡਿਸਕੋਰਸ ਦੇ ਅਗੇਂਸਟ, ਪਰ ਜਿਹੜਾ ਉਹ ਆਪਣੀਆਂ ਕਿਤਾਬਾਂ ਦੇ ਵਿੱਚ ਵਿਸ਼ਲੇਸ਼ਣ ਪੇਸ਼ ਕਰ ਰਹੇ ਆ ਜੀ ਜੀ, ਉਹ ਇਨਲਾਈਟਨਮੈਂਟ ਦੇ ਨੁਕਤੇ ਤੋਂ ਹੀ ਪੇਸ਼ ਕਰ ਰਹੇ ਆ। ਜਿਹੜਾ ਇਨਲਾਈਟਨਮੈਂਟ ਦਾ ਕ੍ਰਿਟੀਕ ਕਰਨਾ ਉਹ ਕੋਈ ਨਾਰਾ ਲਾਉਣ ਵਾਲੀ ਪੋਜੀਸ਼ਨ ਤਾਂ ਹੈ ਨਹੀਂ, ਉਹ ਤਾਂ ਇਹ ਹੈ ਵੀ ਤੁਸੀਂ ਐਨਾਲਿਸਿਸ ਦੀ ਇਸ ਮੋਡ ਨਾਲ ਸਹਿਮਤੀ ਨਹੀਂ ਰੱਖਦੇ, ਇਸ ਲਈ ਤੁਸੀਂ ਸਿੱਖ ਇਤਿਹਾਸ, ਸਿੱਖ ਧਰਮ ਜਾਂ ਸਿੱਖ ਰਾਜਨੀਤੀ ਨੂੰ ਵੱਖਰੇ ਤਰੀਕੇ ਨਾਲ ਵੇਖ ਕੇ ਉਹਦੀ ਇੱਕ ਫਰੈਸ਼ ਰੀਡਿੰਗ ਪੇਸ਼ ਕਰਨੀ ਚਾਹੁੰਦੇ ਹਾਂ। ਸੋ ਅਜਮੇਰ ਸਿੰਘ ਕੋਲ ਇਸ ਤਰ੍ਹਾਂ ਦੀ ਕੋਈ ਕੈਪੇਬਿਲਿਟੀ ਨਹੀਂ ਕਿ ਉਹ ਇਨਲਾਈਟਨਮੈਂਟ ਦੇ ਜਿਹੜੇ ਭੰਵਰ ਜਾਲ ਚੋਂ ਬਾਹਰ ਨਿਕਲ ਕੇ ਕੋਈ ਜਿਹੜੀ ਨਵੀਂ ਵਿਆਖਿਆ ਪੇਸ਼ ਕਰ ਸਕਦਾ, ਉਹ ਮਾਰਕਸਿਜ਼ਮ ਦੇ ਵਿੱਚੋਂ ਬਾਹਰ ਨਹੀਂ ਨਿਕਲਿਆ। ਪਰ ਜਿਹੜੀ ਵੈਸਟਰਨ, ਉਹਨੇ ਦਾਅਵਾ ਕਰਤਾ ਮੈਂ ਕ੍ਰਿਟੀਕ ਕਰ ਰਿਹਾ, ਮੈਨੂੰ ਇਹ ਵੀ ਨਹੀਂ ਸਮਝ ਉਹਨੇ ਦਾਅਵਾ ਕਿਉਂ ਕੀਤਾ, ਫੈਸ਼ਨ ਦੇ ਵਿੱਚ ਆਏ ਆਈਡੀਆ। ਚਲੋ ਜੀ, ਉਹ ਇੱਥੇ ਹੈ ਨਹੀਂ ਆਪਣੇ ਪੱਖ ਨੂੰ ਪੇਸ਼ ਕਰਨ ਲਈ, ਪਰ ਮੈਂ ਹੋਰ ਥੋੜ੍ਹਾ ਹੈਗੇ ਆ, ਉਹ ਮੈਂ ਖੋਲ ਦੇਵਾਂ ਵੀ, ਕਿਉਂਕਿ ਹੁਣ ਪੇਸ਼ ਕਰਨ ਦੇ ਤੁਸੀਂ ਹੁਣ USA ਦੇ ਵਿੱਚ ਸੰਤਾ ਬਾਬਰਾ ਵੈਸਟਰਨ ਸਕਾਲਰਸ਼ਿਪ, ਸਿੱਖ ਸਕਾਲਰਸ਼ਿਪ ਵੀ, ਸਿੱਖ ਸਟੱਡੀਜ਼ ਚੱਲ ਰਹੀ ਆ UK ਦੇ ਵਿੱਚ, ਹੋਰ ਵੀ ਮੁਲਕਾਂ 'ਚ। ਇੱਧਰੋਂ ਤੁਹਾਨੂੰ ਕੋਈ ਆਸ ਹੈਗੀ ਆ, ਜਿੱਦਾਂ ਹੁਣ ਸਿੱਖ ਫੋਰਮੇਸ਼ਨਸ ਦੇ ਨਾਲ ਵੀ ਤੁਸੀਂ ਵੀ ਉਹਨਾਂ ਪਬਲਿਸ਼ ਕੀਤਾ, ਮੰਡੇਰ ਹੁਣਾਂ ਦਾ ਕੰਮ ਜੋ ਕਿ ਡਰੀਦਾ ਦਾ ਪੋਸਟ ਸਟਰਕਚਰਲਿਜ਼ਮ ਵੱਲ ਲੈ ਗਏ ਆ, ਜਾਂ ਕੋਈ ਲੈਫਟਿਸਟ ਸਕਾਲਰਸ਼ਿਪ ਵੈਸਟ ਦੇ ਵਿੱਚ ਸਾਨੂੰ ਪ੍ਰੀਤਮ ਸਿੰਘ ਦੀ ਜੇ ਤੁਸੀਂ ਸਕਾਲਰਸ਼ਿਪ, ਕੀ ਤੁਹਾਨੂੰ ਇੱਧਰੋਂ ਵੀ ਕੋਈ ਆਸਾਂ ਹੈਗੀਆਂ ਵੀ ਸਾਨੂੰ ਸ਼ਾਇਦ ਇੱਧਰੋਂ ਕੋਈ ਨਵੀਂ ਸੋਚ ਮਿਲ ਸਕਦੀ ਹੈ? ਨਹੀਂ, ਦੇਖੋ ਜਿਹੜੀ ਜਿਹੜਾ ਮਸਲਾ ਹੈ ਨਾ ਸਿੱਖਾਂ ਦਾ, ਜਿਹੜੀਆਂ ਮੈਂ ਵੀ ਕੋਸ਼ਿਸ਼ ਕਰਦਾ ਪੋਸਟ ਮਾਡਰਨਿਜ਼ਮ ਜਾਂ ਪੋਸਟ ਸਟਰਕਚਰਲਿਜ਼ਮ ਨਾਲ ਇੰਗੇਜ ਕਰਨ ਦੀ, ਕ੍ਰਿਟੀਕਲ ਥਿਊਰੀ 'ਚ ਮੇਰਾ ਵੀ ਇੰਟਰਸਟ ਹੈ, ਪਰ ਜਿਹੜਾ ਸਾਡੇ ਸਾਹਮਣੇ ਮਸਲਾ ਹੈ ਉਹ ਇਹ ਨਹੀਂ ਕਿ ਅਸੀਂ ਸਾਡੀ ਪੋਸਟ ਸਟਰਕਚਰਲਿਜ਼ਮ 'ਤੇ ਕਿੰਨੀ ਕਮਾਂਡ ਹੈ ਜਾਂ ਨਹੀਂ ਹੈ। ਮਸਲਾ ਤਾਂ ਇਹ ਹੈ ਵੀ ਜਿਹੜੇ ਇੰਡੀਜਨਸ ਸਿੱਖ ਸੋਰਸਿਸ ਆ,
ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸ਼ੁਰੂ ਹੋ ਕੇ ਭਾਈ ਗੁਰਦਾਸ ਪਟਸਵਈਏ, ਭਾਈ ਨੰਦ ਲਾਲ, ਚਲੋ ਤਾਂ ਗੁਰਬਾਣੀ ਦਾ ਪਾਰਟ ਹੋ ਗਿਆ ਪਟਸਵਈਏ ਦਾ, ਪਟਵਈਏ ਪਟਵਈਆਂ ਚਲੋ ਹਿਸਟਰੀ ਦਾ ਸੋਰਸ ਹੋ ਗਈਆਂ, ਜਿਹੜੇ ਇੰਡੀਜਨਸ ਸਿੱਖ ਸੋਰਸਿਸ ਆ ਜਦੋਂ ਅਸੀਂ ਉਹਨਾਂ ਦੀ ਰੀਡਿੰਗ ਦੇਣੀ ਆ ਉਦੋਂ ਜਿਹੜੇ ਮਾਡਰਨਿਸਟ ਨੈਰੇਟਿਵਸ ਅਸੀਂ ਇਨਹੈਰਿਟ ਕੀਤੇ ਆ ਸਿੱਖ ਸਟੱਡੀਜ਼ ਦੀ ਸਕੋਲਰਸ਼ਿਪ ਦੀਆਂ ਪਹਿਲੀਆਂ ਜਨਰੇਸ਼ਨਸ ਤੋਂ, ਉਹਨਾਂ ਨੂੰ ਕੁਐਸਚਨ ਕਰਨ ਲਈ ਸਾਨੂੰ ਥਿਓਰੈਟੀਕਲੀ ਨਵੀਆਂ ਜਿਹੜੀਆਂ ਮੋਡਸ ਆ ਉਹਨਾਂ ਨੂੰ ਇੰਗੇਜ ਕਰਨਾ ਚਾਹੀਦਾ, ਪਰ ਇਹ ਆਪਣੇ ਆਪ 'ਚ ਕੋਈ ਕੰਮ ਨਹੀਂ। ਆਪਣੇ ਆਪ 'ਚ ਕੰਮ ਆ ਵੀ ਸਾਡੀ ਇੰਡੀਜਨਸ ਸੋਰਸਿਸ ਦੇ ਉੱਤੇ ਕਿੰਨੀ ਕਮਾਂਡ ਆ, ਸਾਡੇ ਕੋਲ ਲੈਂਗੁਏਜ ਦੀ ਕਿੰਨੀ ਕਮਾਂਡ ਆ, ਅਤੇ ਅਸੀਂ ਐਕਚੁਅਲੀ ਨਵਾਂ ਜਿਹੜਾ ਈਡੀਅਮ ਦੇਣਾ, ਜਿਵੇਂ ਇੰਡੀਆ ਦੇ ਵਿੱਚ ਜਿਹੜੇ ਵੱਡੇ ਪੋਸਟ ਕਲੋਨੀਅਲ ਥਿੰਕਰ ਆ ਅਸ਼ੀਸ਼ ਨੰਦੀ, ਉਹਨਾਂ ਨੇ ਕਿਹਾ ਵੀ ਜਿਹੜੇ ਜਿਹੜੀਆਂ ਪੋਸਟ ਕਲੋਨੀਅਲ ਕਮਿਊਨਿਟੀਜ਼ ਆ ਨਾ, ਜੇ ਉਹ ਇਹਦਾ ਕ੍ਰਿਟੀਕ ਹੀ ਕਰਦੀਆਂ ਰਹਿਣਗੀਆਂ ਉਹ ਉਸੇ ਸਰਕਲ 'ਚ ਫਸੀਆਂ ਰਹਿਣਗੀਆਂ। ਉਹਨਾਂ ਨੂੰ ਲਿਟਰੇਚਰ ਦਾ ਜਿਹੜਾ ਸਾਧਨ ਲੈ ਕੇ ਨਾ ਆਪਣੀ ਗੱਲ ਦੇ ਲਿਟਰੇਚਰ ਰਾਹੀਂ ਪੋਇਟਰੀ ਰਾਹੀਂ ਈਡੀਅਮ ਹੀ ਨਵੇਂ ਡਿਵੈਲਪ ਕਰਨੇ ਚਾਹੀਦੇ ਆ। ਨੰਦੀ ਸਾਹਿਬ ਨੇ ਤਾਂ ਇਹ ਗੱਲ ਹੁਣ ਕਹੀ ਆ 21ਵੀਂ ਸਦੀ 'ਚ, ਸਿੱਖ ਐਗਜੈਕਟਲੀ ਇਹੀ ਕਰ ਰਹੇ ਆ। ਭਾਈ ਵੀਰ ਸਿੰਘ ਤੋਂ ਸ਼ੁਰੂ ਹੋ ਜਾਓ, ਪੂਰਨ ਸਿੰਘ, ਬਹੁਤ ਸਾਰੇ ਹੋਰ ਕਵੀ, ਹਰਿੰਦਰ ਸਿੰਘ ਮਹਿਬੂਬ, ਹੋਰ ਕਮਾਲ ਦੇ ਸਿੱਖ ਸ਼ਾਇਰ ਪ੍ਰੋਫੈਸਰ ਕੁਲਵੰਤ ਸਿੰਘ ਗਰੇਵਾਲ, ਉਹ ਐਗਜੈਕਟਲੀ ਇਹ ਕੰਮ ਕਰ ਰਹੇ ਆ ਵੀ ਜਿਹੜਾ ਸਿੱਖੀ ਦਾ ਲਿਵਡ ਐਕਸਪੀਰੀਅੰਸ ਆ ਨਾ, ਉਹ ਲਿਵਡ ਐਕਸਪੀਰੀਅੰਸ ਨੂੰ ਜ਼ੁਬਾਨ ਦੇ ਰਹੇ ਆ। ਸੋ ਜਦੋਂ ਤੁਸੀਂ ਇੱਕ ਸਿੱਖ ਆਪਣੇ ਲਿਵਡ ਐਕਸਪੀਰੀਅੰਸ ਨੂੰ ਜ਼ੁਬਾਨ ਦੇ ਰਿਹਾ, ਕਵਿਤਾ ਦੇ ਰਾਹੀਂ ਪੇਸ਼ ਕਰ ਰਿਹਾ, ਉਹ ਜਿਹੜਾ ਦੂਜੇ ਸਿੱਖ ਦੇ ਅੰਦਰ ਉਸੇ ਤਰ੍ਹਾਂ ਦਾ ਅਨੁਭਵ ਹੈ ਉਹ ਉਹਨੂੰ ਟੁੰਬਦਾ। ਜੀ ਜੀ, ਤਾਂ ਹੀ ਮੈਂ ਕਹਿੰਦਾ ਵੀ ਜਿਹੜਾ ਇਫੈਕਟਿਵ ਉਹਦਾ ਹੈਗਾ ਨਾ ਆਸਪੈਕਟ ਜੀ, ਵੀ ਤੁਸੀਂ ਇੱਕ ਤੁਹਾਡੇ ਕੋਲ ਐਕਚੁਅਲ ਏਜੰਸੀ ਹੈ ਨਹੀਂ, ਤੁਸੀਂ ਡਿਸਕੋਰਸ ਨਾਲ ਸਿੱਧਾ ਇੰਗੇਜ ਕਰਨ ਦੀ ਬਜਾਏ। ਪ੍ਰਭਚੰਦ ਜੀ, ਮੈਂ ਕਿਉਂਕਿ ਸਾਡਾ ਸਮਾਂ ਹੁਣ ਆਪਾਂ ਐਂਡ ਤੱਕ ਆ ਰਹੇ, ਮੈਂ ਇਹ ਇੱਕ ਹੋਰ ਇਹਦੇ ਨਾਲ ਹੀ ਮੈਂ ਜੋੜਨਾ ਗੱਲ, ਲਿਵਡ ਐਕਸਪੀਰੀਅੰਸ ਦੀ ਅਸੀਂ ਗੱਲ ਕੀਤੀ ਆ ਵੀ ਜਿੱਦਾਂ ਆਪਾਂ ਸਾਡੀ ਸਕੋਲਰ ਇਸ ਆਫਟਨ ਕਿਹਾ ਵੀ ਹੇਗਲ ਵਰਸਿਸ ਮਾਰਕਸ, ਜਾਂ ਵੀ ਕੀ ਸੋਚ ਵਿਚਾਰ ਪਹਿਲਾਂ ਆਉਂਦੀ ਆ, ਐਕਸ਼ਨ ਬਾਅਦ 'ਚ ਆਉਂਦਾ, ਜਾਂ ਐਕਸ਼ਨ ਪਹਿਲਾਂ ਆਉਂਦਾ ਤਾਂ ਫਿਰ ਸੋਚ ਬਦਲਦੀ ਆ। ਅਤੇ ਜੇ ਸਿੱਖਾਂ ਦੀ ਹਿਸਟਰੀ ਦੇਖੋ, ਇਹ ਇੱਕ ਡਾਇਲੈਕਟਿਕ ਆ, ਜਿੰਨੀਆਂ ਵੀ ਸਾਡੀਆਂ ਪਾਵਰਫੁਲ ਜਿਹੜੇ ਇਨਫਲੂਐਂਸ ਹਿਸਟੋਰੀਕਲ ਮੂਵਮੈਂਟਸ ਹੋਈਆਂ, ਕਈ ਵਾਰ ਲੋਕ ਇਹ ਵੀ ਕਹੇ ਵੀ ਸਿੱਖੀ ਵੀ ਇੱਕ ਮੂਵਮੈਂਟ ਸੀਗੀ, ਪਰ ਲਹਿਰਾਂ ਦੀ ਗੱਲ ਆਪਾਂ ਕਰਦੇ ਹਾਂ, ਕੀ ਤੁਸੀਂ ਸਮਝਦੇ ਵੀ ਸਿੱਖਾਂ ਦੇ ਵਿੱਚ ਲੇਟੈਂਟ ਜਿਹੜੀ ਰੈਵੋਲੂਸ਼ਨਰੀ ਜਾਂ ਇਨਕਲਾਬੀ ਸੋਚ ਜਾਂ ਭਾਵਨਾ ਉਹ ਜੇ ਹੈ, ਜਾਂ ਉਹ ਖਤਮ ਹੋ ਗਈ ਆ, ਜਿੱਦਾਂ ਐਗਜ਼ਾਮਪਲ ਕੇ ਸੀ ਲਹਿਰ ਸੀ, ਜਾਂ ਹੋਰ ਵੀ ਸਾਡੀ 84 ਤੋਂ ਪਹਿਲਾਂ ਵੀ, ਕੀ ਹੈ ਉਹ ਭਾਵਨਾ? ਜੇ ਵੀ ਮਾਨ ਸਾਹਿਬ ਦੀ ਗੱਲ ਤੁਸੀਂ ਪਹਿਲਾਂ ਕੀਤੀ, ਉਹਨਾਂ ਨੂੰ ਇੱਕ ਸਮੇਂ ਤਾਂ ਮੇਰਾ ਕਿ 11 ਸੀਟਾਂ ਭਾਈਵਾਲ ਪਾਰਟੀ ਦੇ ਨਾਲ ਲੈ ਕੇ ਮਿਲੀਆਂ ਸੀਗੀਆਂ, ਕਿ ਉਹ ਅਜੇ ਵੀ ਭਾਵਨਾ ਹੈਗੀ ਆ ਕਿ ਉਹ ਬਿਲਕੁਲ ਸ਼ਕਤੀ ਹੁਣ ਖਤਮ ਹੋ ਗਈ? ਨਹੀਂ ਜੀ, ਬਿਲਕੁਲ ਨਹੀਂ ਖਤਮ ਹੋਈ। ਜਿਹੜੀ ਕਮਾਲ ਦੀ ਗੱਲ ਹੋਈ ਆ, ਜਿਹੜੀ ਮੂਵਮੈਂਟ ਚੱਲੀ ਆ 78 ਤੋਂ 92 ਦੇ ਵਿੱਚ, ਉਹਦੇ 'ਚ ਜਾਂ ਤਾਂ ਪੰਜਾਬ ਦੇ ਸਿੱਖਾਂ ਦੀ ਸ਼ਮੂਲੀਅਤ ਸੀ, ਜਾਂ ਜਿਹੜੇ ਬਹੁਤੇ ਸਿੱਖ ਉੱਥੋਂ ਆ ਕੇ ਬਾਹਰ ਵਸੇ ਸੀ ਉਹਨਾਂ ਦੀ ਸ਼ਮੂਲੀਅਤ ਸੀ। ਬਹੁਤ ਘੱਟ ਗਿਣਤੀ 'ਚ ਜਿਹੜੇ ਡਾਇਸਪੁਰਾ ਦੇ ਸਿੱਖ ਆ ਉਹ ਸ਼ਾਮਿਲ ਹੋਏ। ਇਸ ਵੇਲੇ ਡਾਇਸਪੁਰਾ ਦੇ ਵਿੱਚ ਯੂਥ ਦੇ ਵਿੱਚ ਮੂਵਮੈਂਟ ਆ, ਉਹਦੇ 'ਚ ਉਹਦੇ 'ਚੋਂ ਐਕਟੀਵਿਜ਼ਮ ਬਹੁਤ ਕਮਾਲ ਦਾ ਨਿਕਲਿਆ। ਪਰ ਕੋਈ ਇਹਦੀ ਐਗਜ਼ਾਮਪਲ ਤੁਸੀਂ ਕਹਿ ਸਕਦੇ ਆ, ਜਿੱਦਾਂ ਜੱਗੀ ਦਾ ਕੇਸ ਆ, ਜਾਂ 2020 ਰੈਫਰੈਂਡਮ? ਜੱਗੀ ਦਾ ਕੇਸ ਇੱਕ ਬਹੁਤ ਕਮਾਲ ਦੀ ਐਗਜ਼ਾਮਪਲ ਆ, ਪਰ ਉਹਦੇ ਨਾਲੋਂ ਕਮਾਲ ਦੀ ਐਗਜ਼ਾਮਪਲ ਹੈ ਜੋ ਕੁਛ ਜੱਗੀ ਨੇ ਕੀਤਾ। ਜੱਗੀ ਨੇ ਕੀ ਕੀਤਾ ਵੀ ਹੁਣ ਪੰਜਾਬ 'ਚ ਤਾਂ ਬਹੁਤ ਯੂਥ ਜਾਂਦੇ ਆ, ਉਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੁੰਦੀਆਂ, ਜੱਗੀ ਜੌਹਲ ਦੀ ਗ੍ਰਿਫਤਾਰੀ ਕਿਉਂ ਹੋਈ? ਜੱਗੀ ਨੇ ਜੋ ਕੀਤਾ ਨਾ, ਜੱਗੀ ਨੇ ਇੱਕ ਬਹੁਤ ਵੱਡਾ ਜਿਹੜਾ ਵੈਬ ਪਲੈਟਫਾਰਮ ਆ ਉਹ ਮੁਹੱਈਆ ਕਰਵਾਇਆ, ਜਿਹਦੇ 'ਤੇ ਪੰਜਾਬ ਦੇ ਵਿੱਚ ਜਿਹੜਾ ਜੈਨੋਸਾਈਡ ਹੋਇਆ ਉਹਦੀਆਂ ਬਹੁਤ ਮਾਈਨਿਊਟ ਗ੍ਰਾਫਿਕ ਡਿਟੇਲ ਸੀ। ਸੋ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਸਿੱਖ ਯੂਥ ਐਕਟਿਵ ਆ, ਜੇ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਉਹਨਾਂ ਦੀ ਐਕਟੀਵਿਟੀ ਕੀ ਚੱਲੂਗੀ? ਸੋ ਜੱਗੀ ਜਿਹੜਾ ਹੈ ਉਹ ਉਹਨਾਂ ਨੂੰ ਮਟੀਰੀਅਲ ਪ੍ਰੋਵਾਈਡ ਕਰਾਉਣ ਵਾਲਾ ਬੰਦਾ ਸੀ, ਉਹਨੇ ਇੱਕ ਵੱਡੀ ਹੱਬ ਦਿੱਤੀ ਜਿਹਦੇ ਵਿੱਚੋਂ ਇੱਕ ਕਮਾਲ ਦੀ ਮੂਵਮੈਂਟ ਇਮਰਜ ਹੋਈ। ਉਹ ਮੂਵਮੈਂਟ ਕਾਇੰਡ ਆਫ ਇਨਵਿਜ਼ੀਬਲ ਸੀ ਜਦੋਂ ਤੱਕ ਜੱਗੀ ਗ੍ਰਿਫਤਾਰ ਨਹੀਂ ਹੋਇਆ,
ਆਪਾਂ ਨੂੰ ਕਿਤੇ ਗ੍ਰਿਫਤਾਰ ਹੋਣਾ ਚਾਹੀਦਾ ਸੀ, ਪਰ ਉਹ ਬਹੁਤ ਅਨਫੋਰਚੁਨੇਟ ਹੈ, ਪਰ ਉਹਦੀ ਗ੍ਰਿਫਤਾਰੀ ਨਾਲ ਜਿਹੜੀ ਉਹ ਮੂਵਮੈਂਟ ਆ ਉਹ ਜ਼ਿਆਦਾ ਸਾਹਮਣੇ ਆਈ ਅਤੇ ਸਾਨੂੰ ਪਤਾ ਲੱਗਾ ਵੀ ਜਿਹੜਾ ਯੂਥ ਹੈ ਉਹ 'ਚ ਅੰਦਰੇ ਅੰਦਰ ਕੀ ਚੱਲ ਰਿਹਾ। ਪਰ ਯੂਥ ਨੂੰ ਮੇਰਾ ਇਹ ਸੁਨੇਹਾ ਹੈ ਵੀ ਯੂਥ ਦਾ ਸਾਰਾ ਧਿਆਨ ਐਕਟੀਵਿਜ਼ਮ ਵੱਲ ਆ, ਯੂਥ ਨੂੰ ਜਿਹੜਾ ਧਿਆਨ ਐਕਟੀਵਿਜ਼ਮ ਵੱਲੋਂ ਘਟਾ ਕੇ ਇੰਟਲੈਕਚੁਅਲ ਐਕਟੀਵਿਟੀ ਜਿਹੜੀ ਆ ਉੱਧਰ ਜ਼ਿਆਦਾ ਧਿਆਨ ਦੇਣਾ ਚਾਹੀਦਾ। ਸ਼ਰਨਦੀਪ ਜੀ, ਉੱਦਾਂ ਕਈ ਵਾਰੀ ਉੱਭਰਦੀਆਂ ਲਹਿਰਾਂ, ਆਪਾਂ ਨਕਸਲਾਈਟ ਲਹਿਰ ਦੀ ਵੀ ਗੱਲ ਕਰ ਸਕਦੇ ਹਾਂ, 78 ਦੀ ਲਹਿਰ ਨਰਕਧਾਰੀ ਦੇ ਅਗੇਂਸਟ, ਫਿਰ 84 ਤੋਂ ਬਾਅਦ, ਅਤੇ ਫਿਰ ਮੋਰ ਰੀਸੈਂਟ ਟਾਈਮਸ ਦੇ ਵਿੱਚ ਆਪਾਂ ਪਿੱਛੇ ਰਾਜਵਾਣੇ ਦੀ ਜਿਹੜੀ ਫਾਂਸੀ ਦਾ ਵੀ ਸੁਣਾਇਆ ਗਿਆ ਸੀਗਾ ਕੇਸੀ ਲਹਿਰ, ਫਿਰ ਜੋ ਸਰਬੱਤ ਖਾਲਸਾ ਵੀ ਉਭਰਿਆ, ਪਰ ਉੱਭਰਦੀ ਉੱਭਰਦੀ ਇੱਕਦਮ ਫਿਰ ਡਿੱਗ ਪੈਂਦੀ ਆ, ਅਤੇ ਗੁਰਬਖਸ਼ ਸਿੰਘ ਦੀ ਵੀ ਉਦੋਂ ਲੱਗੀ ਕੀ ਸਸਟੇਨੇਬਿਲਿਟੀ ਕਿਉਂ ਨਹੀਂ ਆਪਾਂ ਕਰ ਸਕਦੇ? ਆਪਣੇ ਕੋਲ ਦੋ ਮਿੰਟ ਹੈਗੇ ਆ ਇਹਦੇ ਬਾਰੇ ਦੋ ਤਿੰਨ ਨੁਕਤੇ। ਪਹਿਲਾ, ਸਾਡੇ ਕੋਲ ਇੱਕ ਚੰਗਾ ਜਿਹੜਾ ਕੋਈ ਇੰਟਲੈਕਚੁਅਲ ਸੈਕਸ਼ਨ ਆ ਕਮਿਊਨਿਟੀ ਦਾ, ਕੋਈ ਇੰਟਰਨੈਟ ਸਕਿੱਲ ਦੇ 25-30 ਵਿਦਵਾਨ ਵੀ ਹੈ ਨਹੀਂ, ਸਾਨੂੰ ਸੌਕ ਚਾਹੀਦਾ ਘੱਟੋ ਘੱਟ ਵੱਖੋ ਵੱਖਰੇ ਵਿਸ਼ਿਆਂ 'ਤੇ। ਸਾਡੇ ਕੋਲ ਕੋਈ ਚੰਗਾ ਮੀਡੀਆ ਹੈ ਨਹੀਂ, ਜਦੋਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਪੰਜਾਬ ਦੀ ਧਰਤੀ 'ਤੇ ਉਦੋਂ ਸਾਰਾ ਪੰਜਾਬ ਕਿੰਨੇ ਹਫ਼ਤੇ ਟੋਟਲ ਲੋਕਡਾਊਨ ਰਿਹਾ, ਸਾਡੇ ਕੋਲ ਕੋਈ ਪਾਵਰਫੁੱਲ ਮੀਡੀਆ ਨਾ ਹੋਣ ਕਰਕੇ ਇੰਡੀਅਨ ਸਟੇਟ ਐਡੀ ਵੱਡੀ ਮਾਸ ਮੂਵਮੈਂਟ ਨੂੰ, ਜਿਹੜੀ ਅਰਬ ਸਪ੍ਰਿੰਗ ਤੋਂ ਵੀ ਗਾਂਧੀ ਚੀਜ਼ ਸੀ, ਉਹਨੂੰ ਡਿਫਿਊਜ਼ ਕਰਨ 'ਚ ਕਾਮਯਾਬ ਹੋਈ ਆ। ਉਹ ਸਾਡੇ ਕੋਲ ਉਹ ਹੈ ਨਹੀਂ। ਤਿੰਨ, ਜਿਹੜੀ ਨਵੀਂ ਪੋਲੀਟੀਕਲ ਲੀਡਰਸ਼ਿਪ ਆ ਉਹ ਨੌਜਵਾਨਾਂ ਨੂੰ ਸਮਝਣਾ ਚਾਹੀਦਾ, ਜੇ ਤੁਸੀਂ ਐਕਟੀਵਿਟੀ ਵੀ ਕਰਨੀ ਹੈ ਨਾ ਤੁਹਾਡਾ ਇੱਕ ਚੰਗਾ ਇੰਟਲੈਕਚੁਅਲ ਬੇਸ ਹੋਣਾ ਚਾਹੀਦਾ। ਉਹ ਤੋਂ ਬਿਨਾਂ ਜਿਹੜੀਆਂ ਆਜ਼ਾਦੀ ਦੀਆਂ ਲਹਿਰਾਂ ਉਹ ਬਿਨਾਂ ਕਿਸੇ ਇੰਟਲੈਕਚੁਅਲ ਆਧਾਰ ਤੋਂ ਅਸੀਂ ਜ਼ਿਆਦਾ ਕੁਛ ਕੰਟਰੀਬਿਊਟ ਕਰਨ ਦੇ ਸਮਰੱਥ ਨਹੀਂ। ਬਿਲਕੁਲ ਜੀ, ਪ੍ਰਭ ਸ਼ਰਨਦੀਪ ਸਿੰਘ ਜੀ ਨੇ ਬਹੁਤ ਇੰਪੋਰਟੈਂਟ ਗੱਲ ਕੀਤੀ, ਕਿਉਂਕਿ ਜਿਹੜਾ ਸਾਡਾ ਸਿੱਖ ਥਿੰਕ ਟੈਂਕ ਸ਼ੋਅ ਆ ਇਹਦਾ ਵੀ ਇਹ ਮੁੱਖ ਸਾਡਾ ਜਿਹੜਾ ਭਾਵਨਾ ਹੈਗੀ ਹੈ, ਮੰਤਵ ਹੈਗਾ ਵੀ ਆਪਾਂ ਨੌਜਵਾਨਾਂ ਨੂੰ ਜਾਂ ਆਮ ਨੌਜਵਾਨ ਦੂਜੇ ਬਜ਼ੁਰਗਾਂ ਨੂੰ ਵੀ ਇੱਕ ਇੰਟਲੈਕਚੁਅਲ ਵਿਚਾਰਵਾਨ ਬਣਾਈਏ, ਜਿਸ ਦੇ ਨਾਲ ਆਪਾਂ ਡੂੰਘਿਆਈ ਦੇ ਵਿੱਚ ਆਪਣਾ ਜੋ ਸਾਡੀ ਜੋ ਸਿਚੁਏਸ਼ਨ ਹੈਗੀ ਆ ਸਾਡੇ ਮਸਲੇ ਸਮਝ ਸਕੀਏ, ਤਾਂ ਫਿਰ ਹੀ ਆਪਾਂ ਹੱਲ ਵੀ ਕਰ ਸਕਦੇ ਹਾਂ। ਸੋ ਆਪਾਂ ਅੱਜ ਦੇ ਸ਼ੋਅ ਦੇ ਵਿੱਚ ਜੋ ਕਿ ਹਿਸਟੋਰੀਕਲੀ ਜ਼ਿਆਦਾ ਆਪਾਂ ਵਿਚਾਰ ਦਿੱਤੇ ਆ, ਅਗਲੇ ਸ਼ੋਅ ਦੇ ਵਿੱਚ ਅਸੀਂ ਖਾਲਿਸਤਾਨ ਜਾਂ ਸਿੱਖ ਸੋਵਰੈਂਟੀ ਦੀ ਮੁਖਤਿਆਰੀ ਦੀ ਗੱਲ, ਖੁਦ ਮੁਖਤਿਆਰੀ ਦੀ ਗੱਲ ਆਪਾਂ ਕਰੂੰਗੇ ਵੀ ਇਹ ਇਹਦੀ ਕੀ ਰੂਪ ਰੇਖਾ ਹੋਣੀ ਚਾਹੀਦੀ ਆ, ਤਾਂ ਇਹ ਅਗਲੇ ਸ਼ੋਅ ਵਿੱਚ ਆਪਾਂ ਜੁੜੂੰਗੇ। ਸੋ ਇੱਥੇ ਫਤਿਹ ਬੁਲਾਉਂਦੇ ਹਾਂ। ਭੁੱਲ ਚੁੱਕ ਮਾਫ਼ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।